जस पंजाबी देखते दे हुए सारे दर्शकों मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता सारयां नूं इस लाइव प्रोग्राम दे विच स्वागत करदे आ उम्मीद है कि तुहाडा लोंग वीकेंड तुहाडा लेबर डे वधिया बीतिया होना है बट बैक टू बिजनेस खास करके मैं कहांगी दुनिया की सब तो वड्डी स्टोरी सब तो वड्डी प्रोटेस्ट जो कि हले भी जारी है उहदे बारे कुछ अहम अपडेट्स तुहाडे नाल अज शेयर करांगे जरूर तुसी सोशल मीडिया ते वेख्या होना है दैट एक होर वड्डी महापंचायत मुजफ्फरनगर दे विच जिहदे विच एस्टिमेटेड 500,000 तो वध प्रोटेस्टर्स पहुंचे इस रैली ने किस तरह का मैसेज सेंड किया बीजेपी नू खास करके जिथे यूपी दे आने वाले इलेक्शंस दी गल आंदी है मुजफ्फरनगर दे महापंचायत दे विच तुसी वेख सकते हो आई मीन ये जो एक हैडलाइन हैगी जो मैं तुहाडे नाल शेयर करन जा रही हाँ ये हैडलाइन CNN इंटरनेशनल दे वैब पेज ते अज मौजूद सी CNN इंटरनेशनल भी कह रहा है कि भावें पेंडेमिक होए भावें हले भी पेंडेमिक चल रहा है फिर भी मोदी दी किसान प्रॉब्लम हले भी मौजूद है दैट ए महापंचायत ने एक बारी फिर दिखाया कि भावें 9 महीने हो चले है इस मोर्चे नूं दैट लोकां दा जज्बा जिन्ने वो डट के जुड़े हुए है इस मोर्चे दे विच वो बिल्कुल नहीं हिलिया एक बारी फिर यू नो इस नवी डिवेलपमेंट दे नाल किस तरह दी तुसी कह लो एक बारी होर स्ट्रेंथनिंग हो रही है इस मोर्चे दी एंड खास करके जिथे इस मोर्चे दे विच जो लेजिस्लेशन जो राजनीतिक एंगल हैगा उहदे विच किस तरह दा अफेक्ट पै रहा है आई मीन होर वक्ख वक्ख हैडलाइनस तुसीं वेख सकते हो कि इस महापंचायत नूं लै के एक बहुत ही स्ट्रोंग मैसेज डिलीवर किया गया लॉ मेकरस नूं जिन्हां नूं लगता है कि तुसीं शायद लाठीचार्ज करके लोगों नूं डरा दोगे या जिस तरह करनाल दे विच होया बहुत ही तुसीं कह लो आई मीन इनह्यूमेन ऑर्डरस दिते गए उत्थे दे पुलिस हैड वल्लों कि तुसीं जाके इन्हों की खोपड़ियाँ खोल लो आई मीन इट्स रिडिकुलस बट इन एनी केस एट द एंड ऑफ द डे ये सारी हैडलाइनस एक चीज़ साढ़े अगे रख दी हैं इन तीन बिल्स नू लैके हले भी की मोदी सरकार नू लगता है कि ये बिल्स इस तरह लोग छड़ देंगे कि ये मोर्चा इन बिल्स का कुछ नहीं बिगाड़ सकता आई मीन इन बिल्स नू लैके असी बहुत तुहाडे नाल डिटेल्ड इन्फॉर्मेशन शेयर की है बट अज मैनू बहुत खुशी हो रही है इस मुद्दे पर तो इन तीन बिल्स नू लैके जो असी डिस्कशन करन जा रहे हैं वो एक क्रिटिकल एनालिसिस हैगी एक क्रिटिकल असैसमेंट है वो भी इंग्लिश दे विच आई एम सो हैप्पी टू शेयर दैट एक नवी किताब रिलीज हुई है बाय समवन जिन्हां दे नाल तुसीं बहुत ही ज़्यादा वाकिफ हो उन्हां दे नाल भी मिलांदे आ बट एक नवी किताब रिलीज हुई है एंड इस किताब दा तुसीं मकसद कह लो कि इन बिल्स नूं एक लेमैन दी अंडरस्टैंडिंग लई रखना वह भी इंग्लिश दे विच एंड दुनिया भर ये चीज़ अवेलेबल हैगी बिकॉज ये मोर्चा भावें इंडिया दे विच जरूर चल रहा है बट ये मोर्चा इस वेले पूरी दुनिया वेख रही है सो प्लीज़ ज्वाइन मी इन वेलकमिंग मैनूं बहुत खुशी हो रही है एक बार फिर इन्हां नूं स्वागत करते हुए अलोंग विद अ वंडरफुल पैनल ज्वाइनिंग अस फ्रॉम एन इंटरनेशनल बैकग्राउंड टुनाइट सब तो पहले मैं स्वागत करना चाहवांगी एडवोकेट जोगिंदर सिंह जिंदू जी का जिन्होंने इस नवी किताब नू लिखा है सब तो पहले एडवोकेट जिंदू थोड़ा प्रोग्राम दे विच स्वागत सत श्री अकाल सत श्री अकाल सुनता जी सत श्री अकाल सारे ते जस पंजाबी दे सुपे हैं ना जिहड़े सारे डिफरेंट डिफरेंट कंच बैठे है अश्मिता जी मैं सब तो पहला जस पंजाबी दा इक गल्ली बात करदा कि तुसी मतलब इस थोड़े चैनल ने बड़ी हिम्मत की है बहुत सपोर्ट की है इस इंटरनेशनल लैवल पर लैके जाने लई मूवमेंट लई तुसी लगातार इत्थे सिंघू बार्डर पर भी रहे हो टिकरी भी गए हो गाजीपुर भी गए हो 2-2.5 महीने तुसी लाके गए जो तुसी आए सी बड़े एंथुसियास्टिक सीगे तुसी कि मैं एक अच्छी इवेंट जिहड़ी कवर करन आई हाँ उहदे लई मैं तुहाडा धन्यवाद करदा चैनल दा धन्यवाद थैंक यू मोर्चे नूं एक अच्छा जिहड़ा एक सपोर्ट जिहड़ी प्रेस वल्लों देनी बनदी है मीडिया वल्लों देनी बनदी है उहदे लई
थैंक यू सो मच एडवोकेट जिंदू. मैं कहांगी ना कि सिर्फ साडा फर्ज है बट सानू फकर फील हुंदा है इस चीज़ नू सोच के हले भी मीडिया इस चीज़ नू कुछ मीडिया कुछ आउटलेट्स इस चीज़ नू सही तरह दुनिया दे अगे पेश करे. बट एक होर चीज़ नू लैके मैनू बहुत प्राउड फील हो रहा है, आई एम श्योर तुहानू भी बहुत प्राउड महसूस हो रहा है. असीं पहले भी गल कर रहे सी जो साडे बाकी दो गैसट्स हन वैल एजुकेटेड वैल इनफॉर्म्ड इस मुद्दे ते बहुत गहरी तरह जानकारी रखते हैं. बट देर ऑलसो योर सनस तुहाडे दोनों बेटे ऑफकोर्स सोहजवीर सिंह जो कि इतने USA दे विच इंजीनियर हैं एंड दीप अनमोल सिंह जो कि कैनेडा दे विच अटर्नी. मैं तुहानू दोनों नू स्वागत करती हाँ. सत श्री अकाल. सत श्री अकाल. थैंक यू अश्मिता ते जस पंजाबी देखने वाले सारे श्रोतियों नू प्यार भरी सत श्री अकाल जी. गुड टू हैव यू एज वेल दीप अनमोल. सो वंस अगेन सब तो पहले एडवोकेट जिंदू यू नो ये जो तुसी किताब लिखी है ये बारे आई हैव मेरे को बहुत क्वेश्चंस है जो मैं तोड़े तो डिटेल में पूछागी तोड़े तिना तो मैं पूछना चाहती हाँ. बट सब तो पहले जो अज की करंट हैडलाइन आ मुजफ्फरनगर की महापंचायत वो पहुँचे डिफरेंट सोर्सिस तो डिफरेंट एस्टिमेट्स मिलते हैं. बट तुम पिक्चर तो वेख सकते हो कि वीडी गिनती दे विच लोकी उत्थे पहुँचे. किस तरह का मैसेज ये महापंचायत खास करके UP की इलेक्शन BJP सेंड करती है? जी महापंचायत है अस्मिता जी मुजफ्फरनगर की ये अपने आप च कई एंगल तो बड़ी इंपोर्टेंस है. सब तो पहला एंगल जड़ा इसका है वो चाहते मतलब उन्होंने इच्छा सी जो चाहते सी जो लगे सी प्लान दे नाल कि शायद मोर्चा अपनी मौत आपे ही मर जूगा. इसनों अणदेख्या करो 26 जनवरी तो बाद इसनों टोटली अणदेख्या किया गया सरकार वालों जिहड़ा नहीं सी किया जाना चाहिए. उन्होंने एक डायलॉग का प्रोसैस उन्होंने बंद ही करता तो डेडलॉक ला के बैठ गए. मतलब इस मोर्चे ने साबित करता इस मुजफ्फरनगर की महापंचायत ने साबित करता कि यह मोर्चा एडवांस कर रहा पिछे नहीं जा रहा. जो पहलू जोड़े मतलब डिफरेंट हैं एक तो ये अंदर 300 किसान ऑर्गेनाइजेशन ने पार्टीसपेट किया. सैकंड गल जो अज तक की सब तो वड्डी पार्टीसपेशन है ऑर्गेनाइजेशनल लैवल पर डिफरेंट डिफरेंट ऑर्गेनाइजेशन जो किसानों की किसी खुंजे च भी बैठिया से वो भी ये शामिल हो. दूजा यदा एस्पैक्ट है गिणती दे वक्तों तो सारे ही कह रहे हैं किसान का अज तक की सब तो वड्डी महापंचायत है. महापंचायत का कल्चर जोड़ा है हरियाणे च है UP च है ज़्यादा कल्चर महापंचायत का. पंजाब महापंचायत का कल्चर है नहीं इस बारी इस अंदोलन ने पंजाब भी इस कल्चर रिवाइव किया. पंजाब भी वड्डिया महापंचायत है. महापंचायत का बेस बहुत है बहुत वड्डा. महापंचायत का ग्रास रूट से जिवें हुंदा ना जिवें रूल कर रही हूँ पिंडां दे अंदर महापंचायत उस तरह का है. ਇਹ ਅੱਜ ਤੱਕ ਦੀ ਸਭ ਤੋਂ ਵੱਡੀ ਮਹਾਪੰਚਾਇਤ ਹੈ ਹਿਊਮਨ ਹਿਸਟਰੀ ਦੀ ਜਿਹੜੀ ਨੋਟ ਕੀਤੀ ਗਈ ਹੈ ਜਿਹੜੀ ਹੋਈ. ਤੀਜਾ ਜਿਹੜਾ ਇਹਦਾ ਪਹਿਲੂ ਹੈ ਵੀ ਇਹ ਮਹਾਪੰਚਾਇਤ ਨੇ ਉਹਨਾਂ ਮਤਲਬ ਥਾਵਾਂ 'ਤੇ ਵੀ ਤੋਂ ਵੀ ਲੋਕ ਆਏ ਹੈ ਜਿਹੜੀ ਥਾਵਾਂ ਤੋਂ ਪਹਿਲਾਂ ਪਾਰਟੀਸਪੇਸ਼ਨ ਨਹੀਂ ਸੀ. ਪੂਰੇ ਭਾਰਤ ਦਾ ਬਹੁਤ ਕੋਈ ਹਿੱਸਾ ਬਚਿਆ ਹੋਊ ਜਿੱਥੋਂ ਇਸ ਮਹਾਪੰਚਾਇਤ 'ਚ ਲੋਕ ਸ਼ਾਮਿਲ ਨਹੀਂ ਹੋਏ ਹੈ. ਹਰ ਲੈਂਗੁਏਜ ਦੇ ਸ਼ਾਮਿਲ ਹੋਏ ਹੈ, ਹਰ ਸੂਬੇ ਦੇ ਸ਼ਾਮਿਲ ਹੋਏ ਹੈ ਅਤੇ ਹਰ ਕਿਸਮ ਦੇ ਸ਼ਾਮਿਲ ਹੋਏ. एवरी सैक्शन ऑफ सोसायटी इस महापंचायत शामिल होया. इसने एक मैसेज मतलब जो दिता नैशनल लैवल पर मैसेज कि जी एक जा रही थी कि BJP जी है इनविंसिबल BJP हराया नहीं जा सकता. इसने मैसेज दिता कि BJP कित टिकन वाली नहीं. UP के अंदर एडा वा कट होना जो इलैक्शन आ रही है UP उन्हों का बेस है. जो तुम UP लूज करते हो तो यह मतलब तुम हिंदुस्तान लूज कर रहे हो. UP जितने वाला सेंटर जनरली होंगे सेंटर की गद्दी पर बैठ जी. तो पंचायत इलैक्शन हुई पिछले बारी कोई भी सरकार पंचायत इलैक्शन हरती नहीं है. किसान एजुटेशन ने इस सरकार का इन्ना ग्राफ डाउन करता पर्टिकुलरली मोदी का ग्राफ डाउन नहीं हो. किसान एजुटेशन है जिन्हें प्राइम मिनिस्टर का भारत का ग्राफ डाउन किया तो इस महापंचायत ने होर डाउन कर दिया. महापंचायत तो लोगों की कास बजी है कि ये अपोजिशन की यूनिटी लई भी जड़ा सहाई होगा. उन्होंने होगा जो हूँ कट्ठे होकर लड़ पे तो वैल एंड गुड है तो असं इन्हों गद्दियां तो ला लाँगे. जो हूँ कट्ठे ना होए तो कुदरती तौर पर वो सिटे भयान हो जड़े तुम मुड़ के फेस नहीं कर पाओगे. आने वाले समय के अंदर मुल्क का भविख जरा बहुत माड़ा होगा. इसने पोलीटिकल जो कलाइमेट की होगा इस महा मुल्क अंदर इस महापंचायत ने डिटरमिन
ਵਾਓ ਸੋ ਬਹੁਤ ਇੱਕ ਵੱਡੀ ਮੈਂ ਕਹਾਂਗੀ ਇਹ ਡਿਵੈਲਪਮੈਂਟ ਹੈਗੀ ਇੱਕ ਬਹੁਤ ਪੋਜ਼ਿਟਿਵ ਸਾਈਨ ਮੋਰਚੇ ਵੱਲੋਂ ਇਸ ਕਿਸਾਨ ਐਜੀਟੇਸ਼ਨ ਵੱਲੋਂ ਦਿੱਤਾ ਗਿਆ ਹੈ ਸਰਕਾਰ ਨੂੰ ਕਿ ਅਸੀਂ ਕਿੱਥੇ ਨਹੀਂ ਜਾਣ ਵਾਲੇ ਐਂਡ ਅਸੀਂ ਬਿਲਕੁਲ ਤੁਹਾਨੂੰ ਚੈਲੰਜ ਕਰਨ ਆਏ ਹਾਂ ਤੁਹਾਡੀ ਸੀਟ ਖਤਰੇ 'ਚ ਪਾਉਣ ਆਇਆ ਯੂ ਨੋ ਸੋ ਵਨਸ ਅਗੇਨ ਮੈਂ ਇਨ ਬਿੱਲਸ ਬਾਰੇ ਇਸ ਕਿਤਾਬ ਬਾਰੇ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ ਐਡਵੋਕੇਟ ਜਿੰਦੂ ਇੱਥੇ ਕੋਈ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ ਵਿਊਅਰਸ ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ ਲਾਈਵ ਪ੍ਰੋਗਰਾਮ ਤੁਹਾਡੇ ਨਾਲ ਪੇਸ਼ ਕਰਾਂਗੇ ਬ੍ਰੇਕ ਤੋਂ ਬਾਅਦ ਸਾਡਾ ਸਵਾਗਤ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਲਾਈਵ ਤੁਹਾਡੇ ਨਾਲ ਅੱਜ ਜੁੜੇ ਹਾਂ ਅਤੇ ਸਾਡੇ ਨਾਲ ਜੁੜੇ ਇੰਡੀਆ ਤੋਂ USA ਤੋਂ ਕੈਨੇਡਾ ਤੋਂ ਸਾਡਾ ਪੈਨਲ ਅੱਜ ਦੇ ਪ੍ਰੋਗਰਾਮ ਲਈ ਸਾਰਿਆਂ ਨੂੰ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ ਐਡਵੋਕੇਟ ਜੋਗਿੰਦਰ ਸਿੰਘ ਜਿੰਦੂ ਜੀ ਤੁਹਾਡੀ ਨਵੀਂ ਕਿਤਾਬ ਇੱਕ ਕ੍ਰਿਟੀਕਲ ਅਨਾਲਿਸਿਸ ਇਨ ਤਿੰਨ ਐਗਰੀਕਲਚਰਲ ਬਿੱਲਸ ਨੂੰ ਲੈ ਕੇ ਜੋ ਕਿ ਤੁਸੀਂ ਇੰਗਲਿਸ਼ ਦੇ ਵਿੱਚ ਲਿਖੀ ਹੈ ਪਬਲਿਸ਼ ਕੀਤੀ ਹੋਈ ਹੈ ਕਿਸ ਤਰ੍ਹਾਂ ਲੋਕ ਉਹਨੂੰ ਪੜ੍ਹ ਸਕਦੇ ਉਹਦੇ ਬਾਰੇ ਵੀ ਜਾਣਕਾਰੀ ਸ਼ੋਅ ਦੇ ਵਿੱਚ ਪ੍ਰੋਵਾਈਡ ਕਰਾਂਗੇ ਬਟ ਸਭ ਤੋਂ ਪਹਿਲੇ ਆਈ ਹੈਵ ਟੂ ਆਸਕ ਯੂ ਜਦੋਂ ਇਹ ਸਾਰਾ ਇਹ ਐਜੀਟੇਸ਼ਨ ਸ਼ੁਰੂ ਹੋਈ ਸੀ ਇੱਕ ਸਪੈਸੀਫਿਕ ਰਿਪੋਰਟ ਨੂੰ ਲੈ ਕੇ ਬਹੁਤ ਚਰਚਾ ਸਾਨੂੰ ਸੁਣਨ ਨੂੰ ਮਿਲੀ ਸਵਾਮੀਨਾਥਨ ਕਮਿਸ਼ਨ ਜੋ ਕਿ ਇੱਕ ਰਿਪੋਰਟ ਸੀਗੀ ਜਿਹਦੇ ਵਿੱਚ ਵੱਖ ਵੱਖ ਰੈਕਮੈਂਡੇਸ਼ਨਸ ਸੀਗੀਆਂ ਕਿ ਕਿਸ ਤਰ੍ਹਾਂ ਇੰਡੀਆ ਦੇ ਐਗਰੀਕਲਚਰ ਇੰਡਸਟਰੀ ਨੂੰ ਰਿਵਾਈਵ ਕੀਤਾ ਜਾਏ ਬਚਾਇਆ ਜਾਏ ਉਸ ਸਵਾਮੀਨਾਥਨ ਕਮਿਸ਼ਨ ਦੇ ਵਿੱਚ ਸਭ ਤੋਂ ਜ਼ਿਆਦਾ ਇੱਕ ਚੀਜ਼ ਜੋ ਮੈਂਸ਼ਨ ਕੀਤੀ ਜਾਂਦੀ ਦੈਟ ਇਜ਼ ਦ ਮਿਨੀਮਮ ਸਪੋਰਟ ਪ੍ਰਾਈਸ ਐਡਵੋਕੇਟ ਜਿੰਦੂ ਇਹ ਜੋ ਰੈਕਮੈਂਡੇਸ਼ਨ ਹੈਗੀ ਸਵਾਮੀਨਾਥਨ ਕਮਿਸ਼ਨ ਰਿਪੋਰਟ ਦੀ ਭਾਵੇਂ ਉਹ MSP ਨੂੰ ਲੈ ਕੇ ਹੋਏ ਜਾਂ ਹੋਰ ਵੱਖ ਵੱਖ ਰੈਕਮੈਂਡੇਸ਼ਨਸ ਤੁਹਾਡੀ ਕੀ ਰਾਏ ਹੈ ਉਹਨਾਂ ਨੂੰ ਲੈ ਕੇ ਕੀ ਉਹ ਇੰਡੀਆ ਦੀ ਐਗਰੀਕਲਚਰਲ ਇਕਾਨਮੀ ਦੇ ਫਾਇਦੇ ਲਈ ਰੈਕਮੈਂਡੇਸ਼ਨਸ ਅੱਗੇ ਰੱਖਦੀਆਂ ਜਾਂ ਸਮਥਿੰਗ ਐਲਸ ਸੁਮਿਤਾ ਜੀ ਗੱਲ ਇਹ ਹੈ ਵੀ ਇੰਡੀਅਨ ਐਗਰੀਕਲਚਰ ਸਿਸਟਮ ਦੇ ਇੰਪਰੂਵਮੈਂਟ ਲਈ ਇਹਦੇ ਐਡਵਾਂਸਮੈਂਟ ਲਈ ਇਹਦੀ ਪ੍ਰੋਡਕਟਿਵਿਟੀ ਦੇ ਗਰੋਥ ਲਈ ਸਸਟੇਨੇਬਿਲਟੀ ਲਈ ਜਿਹੜਾ ਜੇ ਅੱਜ ਤੱਕ ਕੋਈ ਡਾਕੂਮੈਂਟ ਆਇਆ ਹੈ ਤਾਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਹੈ ਦੈਟ ਇਜ਼ ਬੈਸਟ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਨਰਲੀ ਸਰਕਾਰ ਕਹਿ ਰਹੀ ਹੈ ਲਗਾਤਾਰ ਕਿ ਅਸੀਂ ਸਵਾਮੀਨਾਥਨ ਕਮਿਸ਼ਨ ਦੀਆਂ ਰਿਪੋਰਟ ਦੀਆਂ ਰਿਕਮੈਂਡੇਸ਼ਨਸ ਲਾਗੂ ਕੀਤੀਆਂ ਨੇ ਸਵਾਮੀਨਾਥਨ ਕਮਿਸ਼ਨ ਦੀਆਂ ਰਿਪੋਰਟ ਦੀਆਂ ਰਿਕਮੈਂਡੇਸ਼ਨਸ ਔਰ ਜਿਹੜੇ ਤਿੰਨ ਐਗਰੀਕਲਚਰ ਬਿੱਲ ਹੈ ਉਹ ਡਿਫਰੈਂਟ ਡਾਇਰੈਕਸ਼ਨ 'ਚ ਇੱਕ ਇੱਧਰ ਨੂੰ ਜਾਂਦਾ ਮਤਲਬ ਸੱਜੇ ਪਾਸੇ ਨੂੰ ਦੂਜਾ ਖੱਬੇ ਪਾਸੇ ਨੂੰ ਜਾਂਦਾ ਦੋਨਾਂ ਦਾ ਆਪਸ ਦੇ ਅੰਦਰ ਕੋਈ ਮੇਲ ਨਹੀਂ ਹੈ MSP ਇੱਕ ਐਸਾ ਮੁੱਦਾ ਹੈ ਜਿਹੜਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੇ ਰਿਕਮੈਂਡੇਸ਼ਨ ਕੀਤੀਆਂ ਕਿ MSP ਜਿਹੜੀ ਹੈ ਮਿਨੀਮਮ ਸਪੋਰਟ ਪ੍ਰਾਈਸ ਹੈ ਜਾਂ ਘੱਟੋ ਘੱਟ ਸਮਰਥਨ ਮੁੱਲ ਜਿਹਨੂੰ ਕਹਿੰਦੇ ਆ ਉਹ ਕਿਸ ਢੰਗ ਨਾਲ ਤੈਅ ਕੀਤਾ ਜਾਣਾ ਚਾਹੀਦਾ ਉਹਨਾਂ ਤਿੰਨ ਫਾਰਮੂਲੇ ਉਹਦੇ ਲਏ ਹੈ MSP ਦੇ ਇੱਕ ਫਾਰਮੂਲਾ ਉਹਨਾਂ ਨੇ A2 ਕਿਹਾ A2 ਦੇ ਅੰਦਰ ਉਹ ਹੈ ਜਿਹੜਾ ਤੁਸੀਂ ਖਰਚ ਕਰਦੇ ਹੋ ਜੇਬ 'ਚੋਂ ਖੇਤੀ ਦੇ ਮਤਲਬ ਖਾਦਾਂ ਲਈ ਬੀਜ ਲਈ ਦਵਾਈਆਂ ਲਈ ਉਹਦੀ ਵਾਹੀ ਲਈ ਡੀਜ਼ਲ ਲਈ ਜਾਂ ਮਤਲਬ ਬਾਕੀ ਸਾਰੇ ਜਿਹੜੇ ਖੇਤੀ ਦੇ ਖਰਚੇ ਆ ਉਹ ਕਰਦੇ ਆ ਦੂਜਾ ਹੈ ਜਾਂ ਲੇਬਰ ਲਾਉਣ ਲਈ ਜਿਹੜੀ ਲੇਬਰ ਤੁਸੀਂ ਹਾਇਰ ਕਰਦੇ ਹੋ ਦੂਜਾ ਉਹਨਾਂ ਨੇ FL ਕਿਹਾ ਸੈਕਿੰਡ ਫਾਰਮੂਲਾ FL ਦੇ ਅੰਦਰ ਸਵਾਮੀਨਾਥਨ ਕਮਿਸ਼ਨ ਨੇ ਫੈਮਿਲੀ ਲੇਬਰ ਬੜੀ ਕਮਾਲ ਦੀ ਗੱਲ ਹੈ ਵੀ ਕਿਸਾਨ ਨੇ ਬਹੁਤ ਵੱਡੀ ਸਕਿੱਲ ਹਾਸਲ ਕੀਤੀ ਹੈ ਜਨਰੇਸ਼ਨ ਟੂ ਜਨਰੇਸ਼ਨ ਕੀਤੀ ਹੈ ਉਹਨੇ ਚਾਹੇ ਉਹ ਬਲਦ ਐਂ ਲੱਗਦਾ ਵੀ ਬਲਦਾਂ ਦੇ ਵਿੱਚ ਹਲ ਚਲਾਉਣਾ ਪਿੱਛੇ ਕੋਈ ਬਹੁਤਾ ਟੈਕਨੀਕ ਵਾਲਾ ਕੰਮ ਨਹੀਂ ਹੈ ਉਹਦੇ ਬੈਂਡ ਬਹੁਤ ਵੱਡੀ ਟੈਕਨੀਕ ਹੈ ਜਿਹੜੀ ਉਹਨਾਂ ਨੇ ਜਨਰੇਸ਼ਨ ਟੂ ਜਨਰੇਸ਼ਨ ਲਈ ਹੈ ਦੋ ਮਤਲਬ ਬਲਦਾਂ ਦੇ ਪੈਰਾਂ ਤੋਂ ਇਕੁਅਲ ਡਿਸਟੈਂਸ 'ਤੇ ਪਥਰੀਲੀ ਜ਼ਮੀਨ 'ਚ ਬੰਜਰ ਜ਼ਮੀਨ 'ਚ ਮਤਲਬ ਬਹੁਤ ਖਾੜ ਜ਼ਮੀਨ ਦੇ ਅੰਦਰ ਹਲ ਦੇ ਮੁੰਨੇ ਨੂੰ ਫੜ ਕੇ ਉਸਨੂੰ ਬੈਲੈਂਸ ਕਰਨਾ ਬਿਨਾਂ ਇੰਜਰ ਕਰੇ ਬਲਦਾਂ ਦੇ ਪੈਰਾਂ ਨੂੰ ਉਹ ਮਤਲਬ ਬਹੁਤ ਵੱਡੀ ਸਕਿੱਲ ਹੈ ਉਹ ਛੋਟੀ ਨਹੀਂ ਹੈ ਸੁਹਾਗੇ 'ਤੇ ਖੜ੍ਹੇ ਹੋਣਾ ਪੈਰਲਲ ਜਿਵੇਂ ਸਮੁੰਦਰ ਦੇ ਰਾਫਟ 'ਤੇ ਖੜ੍ਹੇ ਹੋਣਾ ਹੈ ਉੱਦਾਂ ਦਾ ਮਾਮਲਾ ਉਹ ਉਹਨਾਂ ਨੇ ਕਹਿਤਾ ਵੀ ਇਹ ਅਨਸਕਿੱਲਡ ਹੈ ਸਵਾਮੀਨਾਥਨ ਕਮਿਸ਼ਨ ਨੇ ਤਾਂ ਉਹਨੂੰ ਮਤਲਬ ਕਿਹਾ ਵੀ ਤੁਸੀਂ ਫੈਮਿਲੀ ਲੇਬਰ ਲਓ ਫੈਮਿਲੀ ਲੇਬਰ ਲਾਉਂਦੇ ਹੋਏ ਇੰਡੀਅਨ ਗਵਰਨਮੈਂਟ ਨੇ ਫਾਰਮ ਜਿਹੜੀ ਦੀ ਫੈਮਿਲੀ ਲੇਬਰ ਹੈ ਕਿਉਂਕਿ ਚਾਰ ਕਿਸਮ ਦੀ ਲੇਬਰ ਹੈ ਸਕਿੱਲਡ ਮਤਲਬ ਅਨਸਕਿੱਲਡ ਹੈ ਸੈਮੀ ਸਕਿੱਲਡ ਹੈ ਸਕਿੱਲਡ ਹੈ ਹਾਈਲੀ ਸਕਿੱਲਡ ਹੈ ਕਿਸਾਨ ਹਾਈਲੀ ਸਕਿੱਲਡ ਹੈ ਪਰ ਅਨਸਕਿੱਲਡ ਰੱਖਿਆ ਹੋਇਆ ਉਹਨਾਂ ਨੇ ਮਤਲਬ ਇੰਨੇ ਹੁਨਰਵੰਦ ਬੰਦੇ ਨੂੰ ਜਿਹਨੇ ਟਰੈਕਟਰ ਚਲਾਉਣਾ ਸਿੱਖ ਲਿਆ ਜਿਹਨੇ ਮਤਲਬ ਹਾਰਵੈਸਟਰ ਚਲਾਉਣੀ ਸਿੱਖ ਲਈ ਜਿਹਨੇ ਲੇਟੈਸਟ ਟੈਕਨੋਲੋਜੀ ਸਿੱਖ ਲਈ ਪਹਿਲੀ ਚੀਜ਼ਾਂ ਉਹਨੇ ਜਨਰੇਸ਼ਨ ਟੂ ਜਨਰੇਸ਼ਨ ਸਿੱਖੀਆਂ ਸੀ ਹੁਣ ਉਸਨੇ ਆਪਣੇ ਬੇਟਿਆਂ ਤੋਂ ਸਿੱਖ ਲਈ ਪੁੱਤਾਂ ਤੋਂ ਸਿੱਖ ਲਈ ਨਵੀਂ ਟੈਕਨੋਲੋਜੀ ਜਿਹੜੀ ਕਿਸਾਨ ਨੇ 70-70 ਸਾਲ ਦੇ ਕਿਸਾਨ ਨੇ ਉਹ ਸਾਰੇ ਇੰਸਟਰੂਮੈਂਟ ਚਲਾਉਣੇ ਸਿੱਖ ਗਏ ਉਹਨੂੰ ਕਹਿੰਦੇ ਅਨਸਕਿੱਲਡ ਹੈ ਇੰਡੀਅਨ ਗਵਰਨਮੈਂਟ ਜਿਹੜੀ ਕਹਿ ਰਹੀ ਹੈ ਜਦੋਂ ਲਾਉਂਦੇ ਆ ਤੀਜਾ ਉਹਦੇ ਸੀ C2 ਦਾ ਫਾਰਮੂਲਾ ਸੀ ਜਿਹੜਾ ਜਿਹੜਾ
ਬਿਲਕੁਲ ਅਣਦੇਖਿਆ ਕੀਤਾ ਜਾ ਰਿਹਾ। ਸੀਟੂ ਦਾ ਫਾਰਮੂਲਾ ਹੈ ਕਿ ਜਿਹੜੀ ਥੋੜੀ ਜ਼ਮੀਨ ਹੈ, ਜ਼ਮੀਨ ਦਾ ਜਿਹੜਾ ਹੈ ਲੀਜ਼ ਕੀ ਹੋਊਗੀ, ਕਿੰਨੇ ਪੈਸੇ ਹੋਣਗੇ ਲੀਜ਼ ਦੇ, ਇਹਦੇ ਨਾਲ ਹੀ ਤੁਹਾਡੇ ਟਰੈਕਟਰ ਚੱਲ ਰਿਹਾ, ਤੁਹਾਡੀ ਮਸ਼ੀਨਰੀ ਹੈ ਉਹਦੀ ਕਸਾਈ ਜਿਹੜੀ ਹੈ ਉਹ ਕਿੰਨੀ ਹੋਊਗੀ, ਉਹ ਸਾਰਾ ਵਿੱਚ ਲਾ ਕੇ ਫਿਰ ਇਹਦਾ 50% ਇਨਕਰੀਜ਼ ਦੇਣੀ ਹੈ। ਇਹ ਰਿਕਮੈਂਡੇਸ਼ਨ ਸਵਾਮੀਨਾਥਨ ਕਮਿਸ਼ਨ ਦੀ ਸੀ। MSP ਇਹ ਕਹੀ ਜਾਂਦੇ ਹੈ ਕਿ ਅਸੀਂ MSP ਦੇ ਰਹੇ ਹਾਂ ਐਜ਼ ਪਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ, MSP ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਨਹੀਂ ਦੇ ਰਹੇ। ਇਸ ਤੋਂ ਵੀ ਵਧੀਆ ਰਿਕਮੈਂਡੇਸ਼ਨ ਜਿਹੜੀ ਸਵਾਮੀਨਾਥਨ ਕਮਿਸ਼ਨ ਦੀਆਂ ਹੈ, ਮਤਲਬ MSP ਤੋਂ ਵੀ ਅੱਗੇ ਹੈ। ਉਹਨਾਂ ਨੇ ਲੈਂਡ ਦੇ ਰਿਫੋਰਮ ਬਾਰੇ ਬਹੁਤ ਹੀ ਪਿਆਰੀਆਂ ਰਿਕਮੈਂਡੇਸ਼ਨ ਦਿੱਤੀਆਂ ਉਹਨਾਂ ਨੇ ਲੈਂਡ ਦੀ। ਇੰਡੀਆ 'ਚ 86% ਕਿਸਾਨ ਜਿਹੜਾ ਹੈ 2 ਏਕੜ ਤੋਂ ਘੱਟ ਹੈ ਦੀ ਮਰਦ, 86% ਕਿਸਾਨ ਦੀ। ਅਤੇ ਅਗਲੀ ਜਿਹੜੀ ਇਹਦਾ ਅਨਫਾਰਚੁਨੇਟ ਪਾਰਟ ਹੈ ਉਹ ਵੀ ਟੁਕੜਿਆਂ 'ਚ, ਉਹਨੇ ਕੰਸੋਲੀਡੇਸ਼ਨ ਆਫ ਲੈਂਡ ਦੀ ਜਿਹੜੀ ਹੈ ਨਾ, ਵੀ ਇਹਨੂੰ ਇਕੱਠਿਆਂ ਕੀਤਾ ਜਾਣਾ ਚਾਹੀਦਾ ਲੈਂਡ ਨੂੰ, ਉਹਦੀ ਰਿਕਮੈਂਡੇਸ਼ਨ ਦਿੱਤੀ ਹੈ। ਉਹਨੇ ਰਿਕਮੈਂਡੇਸ਼ਨ ਦਿੱਤੀ ਹੈ ਕਿ ਲੈਂਡ ਜਿਹੜੀ ਹੈ ਪਰ ਏਕੜ, ਕਿਉਂਕਿ ਸਾਡੇ ਰੂਰਲ ਪਰਿਵਾਰ ਐਸੇ ਹੈ ਬਹੁਤ ਸਾਰੇ ਜਿਹਨਾਂ ਕੋਲ ਮਤਲਬ ਪਸ਼ੂ ਪਾਲੇ ਹੋਏ ਆਪਣੀ ਜੀਵਿਕਾ ਲਈ ਅਤੇ ਘਰ ਦੇ ਦੁੱਧ ਦੇ ਲਈ ਉਹਨਾਂ ਦਾ ਸਾਧਨ ਹੈ, ਉਹਨਾਂ ਕੋਲ ਲੈਂਡ ਹੈ ਨਹੀਂ, ਅਤੇ ਉਹ ਲੋਕਾਂ ਦੀਆਂ ਵੱਟਾਂ 'ਚ ਦੂਜਿਆਂ ਦੀਆਂ ਕਿਸਾਨਾਂ ਦੀਆਂ ਜਾਂਦੇ ਹੈ ਆਪਣੀ ਦਾਤੀ ਦੇ ਪੱਲੀ ਚੱਕ ਕੇ, ਉਹਨਾਂ ਦੀਆਂ ਔਰਤਾਂ ਖਾਸ ਕਰਕੇ ਉਹ ਆਪਣੀ ਮੱਝ ਲਈ ਪੱਠੇ ਗਾਂ ਲਈ ਪੱਠੇ ਲੈ ਕੇ ਆਉਂਦੀਆਂ। ਉਹਨੇ ਰਿਕਮੈਂਡੇਸ਼ਨ ਦਿੱਤੀ ਹੈ ਸਵਾਮੀਨਾਥਨ ਕਮਿਸ਼ਨ ਨੇ ਕਿ 1 ਏਕੜ ਪ੍ਰਤੀ ਪਰਿਵਾਰ ਰੂਰਲ ਏਰੀਏ ਦੇ ਲੋਕਾਂ ਨੂੰ, ਜੇ ਜਿਹਨਾਂ ਕੋਲ ਜ਼ਮੀਨ ਨਹੀਂ, ਲੈਂਡਲੈਸ ਜਿਹੜੇ ਲੋਕ ਹੈ ਉਹਨਾਂ ਨੂੰ ਲੈਂਡ ਦਿੱਤੀ ਜਾਵੇ ਐਨੀਮਲ ਰੀਅਰਿੰਗ ਲਈ ਅਤੇ ਕਿਚਨ ਗਾਰਡਨ ਲਈ, ਉਹਨਾਂ ਦਾ ਛੁਟਕਾਰਾ ਹੋ ਸਕਦਾ। ਜਿਹੜੀ ਸੀਲਿੰਗ ਸਰਪਲਸ ਲੈਂਡ ਹੈ ਅਤੇ ਸੈਕਿੰਡ ਜਿਹੜੀ ਲੈਂਡ ਹੈ ਬੈਰਨ ਲੈਂਡ ਪਈ, ਤੁਹਾਡੇ ਕੋਲ ਵੇਸਟ ਲੈਂਡ ਪਈ ਹੈ ਬਹੁਤ ਸਾਰੀ ਜਿਹੜੀ ਤੁਸੀਂ ਡਿਸਟ੍ਰੀਬਿਊਟ ਕਰ ਸਕਦੇ ਹੋ, ਉਹਨਾਂ ਨੇ ਦੱਸੀ ਹੈ ਰਿਪੋਰਟ। ਸਵਾਮੀਨਾਥਨ ਕਮਿਸ਼ਨ ਨੇ ਲੈਂਡ ਬਾਰੇ ਜਿੱਥੇ ਰਿਫੋਰਮ ਦੀ ਗੱਲ ਕੀਤੀ ਹੈ ਲੈਂਡ ਦੇ ਬਾਰੇ, ਕਿ ਜਿਹੜੀ ਐਗਰੀਕਲਚਰ ਲੈਂਡ ਹੈ, ਕਿਉਂਕਿ ਬਹੁਤ ਸਾਰੀ ਐਗਰੀਕਲਚਰ, ਤੁਸੀਂ ਸੜਕਾਂ 'ਤੇ ਤੁਰੇ ਜਾਓ, ਤੁਸੀਂ ਆਏ ਹੋ ਇੰਡੀਆ ਰੀਸੈਂਟਲੀ ਆ ਕੇ ਗਏ ਹੋ, ਸੜਕਾਂ ਦੇ ਆਲੇ ਦੁਆਲੇ ਕਾਰਪੋਰੇਟ ਆ, ਉਹਨਾਂ ਨੇ ਬਹੁਤ ਵੱਡੀ ਵੱਡੀ ਲੈਂਡ ਜਿਹੜੀ ਹੈ ਜਾਂ ਤਾਂ ਇੰਡਸਟਰੀ ਬਣਾ ਲਈ, ਇੰਸਟੀਟਿਊਸ਼ਨ ਖੋਲ੍ਹ ਲਏ, ਜਾਂ ਉਹਨਾਂ ਨੇ ਕੋਈ ਹੋਰ ਐਜੀ ਮਤਲਬ ਜਿਹੜੇ ਨੋਨ ਐਗਰੀਕਲਚਰ ਪਰ ਜਿਹੜੀ ਐਕਟੀਵਿਟੀਜ਼ ਆ ਉਹ ਕਰਨੀਆਂ ਉੱਥੇ ਕਮਰਸ਼ੀਅਲ ਐਕਟੀਵਿਟੀ ਵੀ ਐਗਰੀ, ਕਿਉਂਕਿ ਜੇ ਤੁਸੀਂ ਪ੍ਰਾਈਮ ਐਗਰੀਕਲਚਰ ਲੈਂਡ ਨੂੰ ਨੋਨ ਐਗਰੀਕਲਚਰ ਜਾਂ ਕਮਰਸ਼ੀਅਲ ਪਰਪਸ ਲਈ ਡਾਈਵਰਟ ਕਰਦੇ ਹੋ ਤਾਂ ਤੁਸੀਂ ਆਪਣਾ ਜਿਹੜਾ ਫੂਡ ਦਾ ਦੀ ਸਿਕਿਉਰਿਟੀ ਉਹਨੂੰ ਖਤਰੇ 'ਚ ਪਾ ਲਓ। ਉਹਨਾਂ ਨੇ ਰਿਕਮੈਂਡੇਸ਼ਨ ਦਿੱਤੀ ਹੈ ਕਿ ਫੂਡ ਮਤਲਬ ਇਹਦੇ ਲਈ ਨੋਨ ਐਗਰੀਕਲਚਰ ਪਰਪਸ ਲਈ ਪ੍ਰਾਈਮ ਐਗਰੀਕਲਚਰ ਲੈਂਡ ਨੂੰ ਪ੍ਰੋਹਿਬਿਟ ਕਰ ਦੇਣਾ ਚਾਹੀਦਾ, ਮਤਲਬ ਇਹਦੀ ਲੈਂਡ ਯੂਜ਼ ਜਿਹੜਾ ਵਰਤੋਂ ਦੇ ਲਈ, ਅਤੇ ਕਾਰਪੋਰੇਟ ਨੂੰ ਪਰਮਿਟ ਨਹੀਂ ਕਰਨਾ ਚਾਹੀਦਾ ਕਿ ਉਹ ਇਸ ਲਈ ਜ਼ਮੀਨ ਖਰੀਦੇ। ਫਿਰ ਉਹਨਾਂ ਨੇ ਪਾਣੀ ਦੇ ਬਹੁਤ ਪਿਆਰੀਆਂ ਰਿਕਮੈਂਡੇਸ਼ਨ ਆ, ਹਿੰਦੁਸਤਾਨ ਦੀ ਐਰੇਬਲ ਜਿਹੜੀ ਲੈਂਡ ਹੈ ਉਹ 39 ਕਰੋੜ 46 ਲੱਖ ਏਕੜ, ਸਾਡੀ 57% ਹੈ ਸੰਸਾਰ 'ਚ, ਸਭ ਤੋਂ ਵੱਧ ਹੈ ਬਾਕੀਆਂ ਦੀ। ਅਮੈਰੀਕਾ ਦੀ 17% ਹੈ, 17.24 ਹੈ ਐਰੇਬਲ ਲੈਂਡ ਜੀ। ਚਾਈਨਾ ਦੀ 12.58 ਹੈ। ਸਾਡੇ ਕਿਸਾਨ ਨੇ 57% ਐਰੇਬਲ ਲੈਂਡ ਕਰ ਲਈ ਹੈ, ਖੇਤੀ ਉਹ ਕਰ ਲਈ ਹੈ ਜ਼ਮੀਨ। ਬੰਗਲਾਦੇਸ਼ ਦੀ ਹੈ ਸਾਡੇ ਤੋਂ ਜ਼ਿਆਦਾ 60%, ਪਰ ਬੰਗਲਾਦੇਸ਼ ਸਮਾਲ ਕੰਟਰੀ ਸਮਾਲ ਪਾਪੂਲੇਸ਼ਨ। ਐਡਵੋਕੇਟ ਜਿੰਦੂ, ਤੁਸੀਂ ਅਮੈਰੀਕਾ ਦੀ ਗੱਲ ਕੀਤੀ ਹੈ, ਯੂ ਨੋ ਦਿਸ ਇਜ਼ ਦ ਪਰਫੈਕਟ ਟ੍ਰਾਂਜ਼ੀਸ਼ਨ, ਬਿਕੋਜ਼ ਸੋਜਵੀਰ ਸਿੰਘ ਤੁਸੀਂ ਤੁਹਾਡੇ ਨਾਲ ਪਹਿਲੇ ਵੀ ਜੁੜ ਚੁੱਕੇ ਹੋ, ਇੱਥੇ ਤੁਸੀਂ ਕਿਸਾਨ ਮੋਰਚੇ ਦੇ ਵਿੱਚ ਜਦੋਂ ਸ਼ੁਰੂ ਦੇ ਵਿੱਚ ਇੱਥੇ ਰੈਲੀਜ਼, ਇੱਥੇ USA ਦੇ ਵਿੱਚ ਪ੍ਰੋਟੈਸਟ ਸ਼ੁਰੂ ਹੋਈਆਂ ਸੀ, ਤੁਸੀਂ ਉਹਨਾਂ ਦੇ ਵਿੱਚ ਮੌਜੂਦ ਸੀਗੇ, ਤੁਸੀਂ ਵੀ ਆਪਣੇ ਫਾਦਰ ਸਾਹਿਬ ਜੀ ਦੀ ਗਾਈਡੈਂਸ ਦੇ ਹੇਠ ਲੋਕਾਂ ਤੱਕ ਇਹ ਬਹੁਤ ਇੰਪੋਰਟੈਂਟ ਜਾਣਕਾਰੀ ਪਹੁੰਚਾ ਰਹੇ ਹੋ ਇਨ ਬਿੱਲਸ ਬਾਰੇ, ਤਾਂ ਕਿ ਸਾਰਿਆਂ ਨੂੰ ਅਵੇਅਰਨੈਸ ਹੋਏ ਕਿ ਇਹਨਾਂ ਦੇ ਵਿੱਚ ਆਖਿਰਕਾਰ ਲਿਖਿਆ ਕੀ ਹੈ। ਸੋਜਵੀਰ, ਯੂ ਨੋ ਵੰਸ ਅਗੇਨ, ਯੂ ਆਰ ਐਨ ਅਮੈਰੀਕਨ, ਤੁਹਾਨੂੰ ਇੱਥੇ ਦੇ ਸਿਸਟਮ ਅਤੇ ਇੱਥੇ ਦੇ ਲੋਜ਼ ਦੀ ਕਾਫੀ ਨੌਲੇਜ ਹੈ। ਇੱਥੇ ਦੇ ਜੋ ਐਗਰੀਕਲਚਰ ਲੋਜ਼ ਹਨ, ਉਹ ਤਾਂ 60s ਦੇ ਵਿੱਚ ਆਏ ਸੀ, ਸਿਮਿਲਰ ਲੋਜ਼ ਜੋ ਇਸ ਵੇਲੇ ਇੰਡੀਆ ਦੇ ਵਿੱਚ ਪਾਸ ਇਹਨਾਂ ਨੇ ਕੀਤੇ ਇਨ ਬਿੱਲਸ ਦੇ ਰਾਹੀਂ, ਉਹਨਾਂ ਦੇ ਨਾਲ ਅਮੈਰੀਕਾ ਦੇ ਕਿਸਾਨਾਂ ਦਾ ਕੀ ਬਣਿਆ? ਹਾਂਜੀ, ਇਹ ਜੀ ਬਹੁਤ ਤੁਸੀਂ ਵਧੀਆ ਕੁਐਸਚਨ ਪੁੱਛਿਆ ਜੀ। ਇਹ ਜਿਹੜਾ ਸਾਰਾ ਸਿਸਟਮ ਉੱਥੇ ਹੁਣ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਇੱਥੇ ਆਲਰੇਡੀ ਹੋ ਚੁੱਕਿਆ ਹੈ, ਅਤੇ ਇਹਦੀ ਸਟਾਰਟਿੰਗ 60s ਤੋਂ ਵੀ ਬਹੁਤ ਪਹਿਲਾਂ 1900s 'ਚ ਹੀ ਹੋ ਗਈ ਸੀ ਸਟਾਰਟਿੰਗ, ਅਤੇ ਸਮੇਂ ਸਮੇਂ 'ਤੇ ਜਿਹੜੀ ਅਮੈਰੀਕਨ ਗੌਰਮੈਂਟ ਹੈ ਉਹ ਅੱਡ ਅੱਡ ਇੱਥੇ ਕਾਨੂੰਨੀ ਸੁਧਾਰ ਦੇ ਨਾਂ 'ਤੇ, ਐਗਰੀਕਲਚਰ ਰਿਫੋਰਮ ਦੇ ਨਾਂ 'ਤੇ ਬਿੱਲ ਲਿਆਉਂਦੀ ਰਹੀ, ਅਤੇ ਉਹਦੇ ਨਾਲ ਹੋਇਆ ਕਿ ਜਦੋਂ 1900s ਦੇ ਵਿੱਚ ਇੱਥੇ US ਦੇ ਵਿੱਚ 46% ਜਿਹੜੇ ਲੋਕ ਸੀਗੇ ਉਹ ਐਗਰੀਕਲਚਰ 'ਤੇ ਡਿਪੈਂਡੈਂਟ ਸੀਗੇ, 1930s ਦੇ ਵਿੱਚ ਉਹ ਨੰਬਰ 21% ਰਹਿ ਗਿਆ, ਉਸ ਤੋਂ ਬਾਅਦ 1945 ਦੇ ਵਿੱਚ 16% ਰਹਿ ਗਿਆ, 1970s ਅਤੇ 60s ਜਦੋਂ ਮੇਜਰ ਰਿਫੋਰਮ ਆਏ ਉਹਨਾਂ ਨਾਲ ਉਹ ਨੰਬਰ 7.6% ਰਹਿ ਗਿਆ, ਅਤੇ ਉਸ ਤੋਂ ਬਾਅਦ ਜੇ ਆਪਾਂ ਹੁਣ ਅੱਜ ਦੀ ਗੱਲ ਕਰੀਏ ਅਤੇ 2000s ਦੀ ਗੱਲ ਕਰੀਏ, 2000s 'ਚ ਉਹ ਨੰਬਰ ਸੀਗਾ 1.6%, ਅਤੇ ਅੱਜ ਉਹ ਨੰਬਰ
पॉइंट समथिंग परसेंट है, 1% तो भी थले हो गया। ਇਹਦਾ ਮਤਲਬ ਇਹ ਹੈ ਕਿ ਜਿਉਂ ਜਿਉਂ ਉਹ ਰਿਫੋਰਮ ਲਿਆਉਂਦੇ ਰਹੇ, ਰਿਫੋਰਮ ਦੇ ਨਾਂ 'ਤੇ ਲਾਜ਼ ਲਿਆਉਂਦੇ ਰਹੇ, ਜਿਹੜੇ ਲੋਕ ਹੈ ਜਿਹੜੇ ਫਾਰਮਿੰਗ 'ਤੇ ਡਿਪੈਂਡੈਂਟ ਸੀਗੇ, ਜਿਹੜੀ ਫੈਮਿਲੀਜ਼ ਫਾਰਮਿੰਗ 'ਤੇ ਡਿਪੈਂਡੈਂਟ ਸੀਗੀਆਂ ਉਹ ਉਹਨਾਂ ਨੂੰ ਛੱਡਦੀਆਂ ਗਈਆਂ। ਅਤੇ ਇਹਦੇ ਨਾਲ ਕੀ ਹੁੰਦਾ ਗਿਆ, ਇਹਦੇ ਨਾਲ ਜਿਹੜੀ ਖੇਤੀ ਹੈ ਉਹ ਕਾਰਪੋਰੇਟ ਹੱਥਾਂ ਵੱਲ ਚਲੀ ਗਈ, ਉਹ ਫਾਰਮਰਸ ਨਹੀਂ ਰਹਿ ਗਏ ਉਹ। ਉਸ ਤੋਂ ਬਾਅਦ ਜਿਹੜਾ ਉਹਦੇ ਨਾਲ ਇੱਕ ਬਹੁਤ ਅਹਿਮ ਜਿਹੜਾ ਜੁੜਿਆ ਹੋਇਆ ਉਹ ਕਮੋਡਿਟੀਜ਼ ਜੁੜਿਆ ਹੋਇਆ। ਜਦੋਂ ਪਹਿਲਾਂ ਫਾਰਮ ਹੁੰਦੇ ਸੀ 1900s ਦੇ ਵਿੱਚ, 60s ਦੇ ਵਿੱਚ ਫਾਰਮ ਹੁੰਦੇ ਸੀ ਤਾਂ ਮਲਟੀਪਲ ਕਮੋਡਿਟੀਜ਼ ਗਰੋ ਕਰਦੇ ਹੁੰਦੇ ਸੀ। ਮਤਲਬ ਜੇ ਇੱਕ ਫਾਰਮ ਹੈ ਤਾਂ ਉਹਨੇ ਇੱਕ ਫਸਲ ਹੀ ਨਹੀਂ ਗਰੋ ਕਰਨੀ, ਉਹਨੇ ਮਲਟੀਪਲ ਕ੍ਰੋਪਸ ਗਰੋ ਕਰਨੇ ਆ। ਇਹ ਨੰਬਰ ਵੀ 5 ਤੋਂ ਲੈ ਕੇ 1 ਤੇ ਆ ਗਿਆ। ਇਹਦਾ ਮਤਲਬ ਇਹ ਹੈ ਵੀ ਜਿਹੜਾ ਇੱਕ ਵੱਡਾ ਫਾਰਮ ਹੈ ਉਹ ਇੱਕੋ ਚੀਜ਼ ਉਗਾ ਰਿਹਾ, ਉਸ ਚੀਜ਼ ਨੂੰ ਬਲਕ 'ਚ ਪ੍ਰੋਡਿਊਸ ਕਰ ਰਿਹਾ। ਉਹ ਫਾਰਮਿੰਗ ਪਰਿਵਾਰ ਵਾਸਤੇ ਨਹੀਂ ਕਰ ਰਿਹਾ, ਉਹ ਕਾਰਪੋਰੇਸ਼ਨਸ ਵਾਸਤੇ ਕਰ ਰਿਹਾ, ਜਿਹੜੇ ਜਿਹੜਾ ਉਹਨਾਂ ਦੇ ਰੇਟ ਤੈਅ ਕਰਨਗੀਆਂ। ਹੁਣ ਆਪਾਂ ਉਸ ਤੋਂ ਬਾਅਦ GDP ਦੀ ਗੱਲ ਆ ਜਾਂਦੀ ਹੈ। ਹੁਣ ਜਿਹੜੀ GDP 1930s 'ਚ 7% ਆਫ ਟੋਟਲ US GDP ਜਿਹੜੀ ਸੀਗੀ ਉਹ ਐਗਰੀਕਲਚਰ ਬੇਸ ਸੀਗੀ। 30s ਦੇ ਵਿੱਚ ਇਹ ਨੰਬਰ ਸੀ, 60s ਦੇ ਵਿੱਚ ਇਹ ਨੰਬਰ 3% ਤੇ ਆ ਗਿਆ, 70s 'ਚ ਨੰਬਰ 1.7% ਤੇ ਆ ਗਿਆ, ਅਤੇ ਅੱਜ ਦਾ ਨੰਬਰ 0.something% ਹੈ, 0.6% ਆਫ ਜਿਹੜੀ ਐਗਰੀਕਲਚਰ ਹੈ ਉਹ ਟੋਟਲ GDP ਦਾ ਪਰਸੈਂਟੇਜ ਆ ਉਹ। ਮਤਲਬ ਕਿ ਜਿਹੜਾ ਐਗਰੀਕਲਚਰ ਦਾ GDP ਦੇ ਵਿੱਚ ਵੀ ਕੰਟਰੀਬਿਊਸ਼ਨ ਘੱਟ ਗਈ ਹੈ। ਅਤੇ ਇਹ ਇੱਕ ਗੱਲ ਬੜੀ ਇਹਦੇ 'ਚ ਨਿਕਲ ਕੇ ਆਉਂਦੀ ਹੈ ਕਿ ਜਿਹੜਾ ਫੂਡ ਹੈ ਉਹ ਇੱਕ ਪ੍ਰੋਫਿਟੇਬਲ ਬਿਜ਼ਨਸ ਹੈ, ਬਟ ਫਾਰਮਿੰਗ ਪ੍ਰੋਫਿਟੇਬਲ ਨਹੀਂ ਰਿਹਾ। ਇਹਦਾ ਮਤਲਬ ਇਹ ਹੈ ਕਿ ਜਿਹੜਾ ਫੂਡ ਹੈ ਉਹ ਲੋਕਾਂ ਨੂੰ ਮਹਿੰਗਾ ਮਿਲ ਰਿਹਾ, ਬਟ ਐਟ ਦ ਸੇਮ ਟਾਈਮ ਜਿਹੜੇ ਫਾਰਮਰਸ ਹੈ ਉਹਨਾਂ ਨੂੰ ਉਹਦਾ ਪ੍ਰਾਈਸ ਨਹੀਂ ਮਿਲ ਰਿਹਾ। ਤਾਂ ਇਹ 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 ਸਾਰਾ ਰਿਫੋਰਮਸ ਦੇ ਨਾਂ 'ਤੇ ਇਹ ਐਗਰੀਕਲਚਰ ਦਾ ਜਿਹੜਾ ਸਿਸਟਮ ਇਹਨਾਂ ਨੇ ਇੱਥੇ ਇੰਟਰੋਡਿਊਸ ਕੀਤਾ ਉਹ ਪੈਜ਼ੈਂਟਸ ਵਾਸਤੇ, ਜੇ ਆਪਾਂ ਫਾਰਮਰਸ ਦੇ ਤੌਰ ਦੇ ਪਰਸਪੈਕਟਿਵ ਤੋਂ ਗੱਲ ਕਰਦੇ ਹਾਂ, ਉਹਨਾਂ ਨੂੰ ਬਹੁਤ ਨੁਕਸਾਨ ਹੋਇਆ ਜੀ। ਬਹੁਤ ਨੁਕਸਾਨ। ਆਈ ਮੀਨ ਇਹ USA ਦਾ ਮਾਡਲ ਇੱਕ ਬਹੁਤ ਹੀ ਜਿੱਦਾਂ ਕਹਿੰਦੇ ਨਾ ਕਲੀਅਰ ਰੋਡ ਮੈਪ ਦਿਖਾਉਂਦਾ ਹੈ ਕਿ ਅਗਰ ਇਨ ਐਗਰੀਕਲਚਰ ਬਿੱਲਸ ਨੂੰ ਨਹੀਂ ਰਿਪੀਲ ਕੀਤਾ ਗਿਆ ਕਿ ਇੰਡੀਆ ਦਾ ਫਿਊਚਰ ਐਂਡ ਇੰਡੀਆ ਤੋਂ ਜੋ ਫੂਡ ਪ੍ਰੋਡਿਊਸ ਹੁੰਦਾ ਹੈ ਪੂਰੀ ਦੁਨੀਆ ਤੱਕ ਜੋ ਪਹੁੰਚਦਾ ਹੈ ਉਨ ਸਾਰਿਆਂ ਦਾ ਫਿਊਚਰ ਕਿੰਨੇ ਕੁ ਖਤਰੇ 'ਚ ਹੈਗਾ। ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕਦੇ ਹਾਂ, ਤੁਸੀਂ ਸਾਰੇ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਵਿਊਅਰਸ, ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ, ਕਨਵਰਸੇਸ਼ਨ ਜਾਰੀ ਰਹੇਗੀ ਬ੍ਰੇਕ ਤੋਂ ਉਸ ਪਾਰ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ, ਅਤੇ ਗੱਲ ਹੋ ਰਹੀ ਕਿ ਕਿਸਾਨ ਮੋਰਚੇ ਦੇ ਵਿੱਚ ਕਿਸ ਤਰ੍ਹਾਂ ਦੀ ਡਿਵੈਲਪਮੈਂਟਸ ਇਸ ਮੋਰਚੇ ਨੂੰ ਹੋਰ ਅੱਗੇ ਵਧਾ ਰਹੀ ਹੈ, ਖਾਸ ਕਰਕੇ ਜਿੱਥੇ ਮੁਜ਼ਾਫਰਨਗਰ ਦੀ ਮਹਾਂਪੰਚਾਇਤ ਨੇ ਦਿਖਾਇਆ ਕਿ UP ਦੇ ਆਉਣ ਵਾਲੇ ਇਲੈਕਸ਼ਨਸ ਲਈ ਇੱਕ ਬਹੁਤ ਵੱਡੀ ਚੇਤਾਵਨੀ ਕਿਸਾਨ ਮੋਰਚੇ ਨੇ BJP ਅੱਗੇ ਰੱਖੀ ਹੈ। ਇਨ ਬਿੱਲਸ ਨੂੰ ਲੈ ਕੇ ਥੋੜ੍ਹੀ ਜਿਹੀ ਲੀਗਲ ਜਾਣਕਾਰੀ ਅਤੇ ਇੱਕ ਕ੍ਰਿਟੀਕਲ ਅਨੈਲਿਸਿਸ ਨੂੰ ਲੈ ਕੇ ਇੱਕ ਬੁੱਕ ਪਬਲਿਸ਼ ਹੋਈ ਹੈ। ਉਸ ਬੁੱਕ ਦੇ ਔਥਰ ਸਾਡੇ ਨਾਲ ਜੁੜੇ ਹਨ, ਐਡਵੋਕੇਟ ਜੋਗਿੰਦਰ ਸਿੰਘ ਜਿੰਦੂ, ਜਿਹਦੇ ਨਾਲ ਤੁਸੀਂ ਬਹੁਤ ਵਾਕਿਫ ਹੋ, ਲਗਾਤਾਰ ਤੁਸੀਂ ਐਡਵੋਕੇਟ ਜਿੰਦੂ ਦੇ ਨਾਲ ਮਿਲਦੇ ਰਹਿੰਦੇ ਹੋ। ਇੱਕ ਵਾਰੀ ਫਿਰ ਮੈਂ ਪੈਨਲ ਨੂੰ ਵਾਪਸ ਸਵਾਗਤ ਕਰਨਾ ਚਾਹੁੰਦੀ ਹਾਂ। ਐਡਵੋਕੇਟ ਜਿੰਦੂ, ਜਿਨ੍ਹਾਂ ਨੂੰ ਨਹੀਂ ਪਤਾ, ਜੋ ਤੁਸੀਂ ਤੁਹਾਡੇ ਨਾਲ ਨਹੀਂ ਵਾਕਿਫ ਹਨ, ਮੈਂ ਪਰਸਨਲ ਤੌਰ 'ਤੇ ਕਹਿਣਾ ਚਾਹੁੰਦੀ ਕਿ ਜਦੋਂ ਮੈਂ ਵੀ ਮੋਰਚੇ ਦੇ ਵਿੱਚ ਆਈ ਸੀ, ਯੂ ਆਰ ਵਨ ਆਫ ਦਾ ਫਸਟ ਪੀਪਲ ਜੋ ਗਰਾਊਂਡ 'ਤੇ ਪਹੁੰਚੇ ਹੋਏ ਸੀ, ਹਲੇ ਤੰਬੂ ਵੀ ਨਹੀਂ ਲੱਗੇ ਸੀ ਜਿੱਥੇ ਤੁਹਾਡੀ ਸਾਈਟ ਸੀ, ਬਟ ਤੁਸੀਂ ਆਰਾਮ ਨਾਲ ਉੱਥੇ ਆਪਣੇ ਟੇਬਲ ਲਾ ਕੇ ਬੈਠੇ ਹੋਏ ਸੀ, ਅਤੇ ਵੱਖ ਵੱਖ ਤੁਸੀਂ ਜੋ ਟੈਂਟਸ ਲੱਗੇ ਹੋਏ ਸੀ ਉਹਨਾਂ ਦੇ ਵਿੱਚ ਜਾ ਕੇ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜੋ ਉੱਥੇ ਪਹੁੰਚੇ ਸੀ ਉਹਨਾਂ ਨੂੰ ਜਾਣਕਾਰੀ ਦੇ ਰਹੇ ਸੀ ਇਨ ਬਿੱਲਸ ਬਾਰੇ, ਤਾਂ ਕਿ ਹਰ ਇੱਕ ਨੂੰ ਪਤਾ ਹੋਏ ਇਨ ਬਿੱਲਸ ਵਿੱਚ ਕੀ ਲਿਖਿਆ ਹੈ। ਅੱਜ ਤੁਸੀਂ ਇਹ ਬੁੱਕ ਪਬਲਿਸ਼ ਕੀਤੀ, ਉਹ ਵੀ ਇੰਗਲਿਸ਼ ਦੇ ਵਿੱਚ, ਤਾਂ ਕਿ ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਦੀ ਜਾਣਕਾਰੀ ਹੋਏ। ਆਈ ਵਾਂਟ ਟੇਕ ਦ ਕਨਵਰਸੇਸ਼ਨ ਟੂ ਦੀਪ ਅਨਮੋਲ। ਦੀਪ ਅਨਮੋਲ, ਤੁਸੀਂ ਕੈਨੇਡਾ ਤੋਂ ਸਾਡੇ ਨਾਲ ਜੁੜੇ ਹੋ, ਯੂ ਆਰ ਅ ਲੋਇਰ ਬਾਏ ਪ੍ਰੋਫੈਸ਼ਨ। ਸੋ ਥੋੜ੍ਹੀ ਜਿਹੀ ਲੀਗਲ ਮੈਂ ਤੁਹਾਡੇ ਤੋਂ ਬੈਕਗਰਾਊਂਡ ਪੁੱਛਣਾ ਚਾਹੁੰਦੀ ਹਾਂ ਇਨ ਬਿੱਲਸ ਬਾਰੇ, ਰਾਈਟ? ਐਜ਼ ਅ ਲੋਇਰ, ਤੁਹਾਨੂੰ ਕੀ ਲੱਗਦਾ ਕਿ ਜੋ ਪਾਵਰਸ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਕੋਲ ਹੈਗੀਆਂ, ਇੰਡੀਆ ਦੇ ਪ੍ਰੈਜ਼ੀਡੈਂਟ ਕੋਲ ਹੈਗੀਆਂ, ਕੀ ਉਨ ਪਾਵਰਸ ਦੇ ਦਾਇਰੇ ਦੇ ਵਿੱਚ ਇਹੋ ਜਿਹੇ ਆਰਡੀਨੈਂਸਿਸ ਆਉਂਦੇ ਕਿ ਇੰਡੀਅਨ ਕੋਨਸਟੀਟਿਊਸ਼ਨ ਦੇ ਮੁਤਾਬਿਕ ਇਹ ਆਰਡੀਨੈਂਸਿਸ ਕਾਨੂੰਨੀ ਤੌਰ 'ਤੇ ਰੱਖੇ ਗਏ ਹੈ? ਦੀਪ ਅਨਮੋਲ ਜੀ, ਅਸ਼ਮਿਤਾ ਜੀ, ਤੁਸੀਂ ਬੜਾ ਵਧੀਆ ਸਵਾਲ ਪੁੱਛਿਆ। 5 June 2020 ਨੂੰ ਇਹ ਸਿਲਸਿਲਾ ਸ਼ੁਰੂ ਹੋਇਆ ਜਦੋਂ ਪ੍ਰੈਜ਼ੀਡੈਂਟ ਆਫ ਇੰਡੀਆ ਨੇ 3 ਆਰਡੀਨੈਂਸ ਪਾਸ ਕੀਤੇ, ਜਿਹੜੇ ਕਿ ਬਾਅਦ 'ਚੋਂ ਬਿੱਲ ਬਣੇ ਅਤੇ ਬਾਅਦ 'ਚੋਂ ਐਕਟ ਦੇ ਰੂਪ ਵਿੱਚ 25 ਅਤੇ 26 September 2020 ਨੂੰ ਇਨੈਕਟ ਹੋ ਗਏ। ਹੁਣ ਸਵਾਲ ਇਹ ਆਉਂਦਾ ਵੀ ਕੀ ਪ੍ਰੈਜ਼ੀਡੈਂਟ ਕੋਲ ਪਾਵਰ ਹੈਗੀ ਹੈ ਇਹੋ ਜਿਹੇ ਆਰਡੀਨੈਂਸ ਐਗਰੀਕਲਚਰ 'ਤੇ ਜਾਰੀ ਕਰਨ ਦੀ? ਉਹਦੇ 'ਤੇ ਆਰਟੀਕਲ 123 ਹੈ ਇੰਡੀਅਨ ਕੋਨਸਟੀਟਿਊਸ਼ਨ ਦਾ, ਜਿਹੜਾ ਡੀਲ ਕਰਦਾ ਉਹਦੇ ਨਾਲ।
ਆਰਟੀਕਲ 23 ਕੀ ਕਹਿੰਦਾ ਵੀ ਪ੍ਰੈਜ਼ੀਡੈਂਟ ਕੋਲ ਪਾਵਰ ਕਦੋਂ ਹੈ ਆਰਡੀਨੈਂਸ ਜਾਰੀ ਕਰਨ ਦੀ? ਪ੍ਰੈਜ਼ੀਡੈਂਟ ਉਦੋਂ ਹੀ ਆਰਡੀਨੈਂਸ ਕਰ ਸਕਦਾ ਜਦੋਂ ਦੋਨੋਂ ਸਦਨ ਜਿਹੜੇ ਨੇ ਸੈਸ਼ਨ 'ਚ ਨਾ ਹੋਣ ਜਿਹੜੇ ਪਾਰਲੀਮੈਂਟ ਦੇ। ਦੂਜਾ, ਕੋਈ ਇਮੀਡੀਏਟ ਐਕਸ਼ਨ ਲੈਣਾ ਪਵੇ। ਇਮੀਡੀਏਟ ਐਕਸ਼ਨ ਤੋਂ ਭਾਵ ਇਹ ਹੈ ਕਿ ਕੋਈ ਜੰਗ ਦੀ ਸਥਿਤੀ ਹੋ ਜਾਵੇ ਜਾਂ ਕੋਈ ਇਹੋ ਜਿਹੀ ਸਥਿਤੀ ਹੋਵੇ ਜਦੋਂ ਸਾਰੇ ਜਿਹੜੇ ਐਮ ਪੀ ਨੇ ਇੱਕ ਜਗ੍ਹਾ 'ਤੇ ਇਕੱਤਰ ਬਹੁਤ ਜਲਦੀ ਨਹੀਂ ਹੋ ਸਕਦੇ ਅਤੇ ਪ੍ਰੈਜ਼ੀਡੈਂਟ ਨੂੰ ਆਪਣੀਆਂ ਐਮਰਜੈਂਸੀ ਪਾਵਰਸ ਐਕਸਰਸਾਈਜ਼ ਕਰਨੀਆਂ ਪੈ ਗਈਆਂ। ਹੁਣ ਜਿਹੜੀ ਖੇਤੀ ਹੈ, ਜਿਹੜੇ ਰਿਸਰਚਰਸ ਕਹਿੰਦੇ ਆ ਵੀ ਜਿਹੜੀ ਖੇਤੀ ਹੈ ਉਹ 12,000 ਸਾਲ ਅਪਰੋਕਸੀਮੇਟਲੀ 12,000 ਸਾਲ ਤੋਂ ਚੱਲਦੀ ਆ ਰਹੀ ਹੈ ਅਤੇ ਦਰ ਬਦਰ ਸਟੈਪ ਬਾਏ ਸਟੈਪ ਅੱਜ ਦੀ ਜਿਹੜੀ ਖੇਤੀ ਹੈ ਉਹ ਡਿਵੈਲਪ ਹੋਈ ਹੈ ਉਸ ਸਮੇਂ ਤੋਂ ਲੈ ਕੇ ਹੁਣ ਤੱਕ। 4 June 2020 ਨੂੰ ਪ੍ਰੈਜ਼ੀਡੈਂਟ ਰਾਮਨਾਥ ਕੋਵਿੰਦ ਨੂੰ ਕਿਹੜੀ ਇਹੋ ਜਿਹੀ ਆਮਦ ਆ ਗਈ ਸੀ ਵੀ ਉਹਨਾਂ ਨੇ ਜਿਹੜਾ 10,000 ਸਾਲ ਤੋਂ ਜਿਹੜਾ ਸਿਸਟਮ ਚੱਲਦਾ ਆ ਰਿਹਾ ਪਿੱਛੋਂ ਉਹਨੂੰ ਬਦਲਣ ਲਈ ਇਮੀਡੀਏਟਲੀ ਅਗਲੀ ਸਵੇਰ ਨੂੰ ਆਰਡੀਨੈਂਸ ਪਾਸ ਕਰਨੇ ਪੈ ਗਏ, ਜਦੋਂ ਕਿ ਜਿਹੜਾ ਸੈਸ਼ਨ 'ਚ ਵੀ ਨਹੀਂ ਸੀਗੇ ਜਿਹੜੇ ਦੋਨੋਂ ਹਾਊਸਿਸ ਸੀ ਪਾਰਲੀਮੈਂਟ ਦੇ। ਪਹਿਲੀ ਗੱਲ ਤਾਂ ਇਹ ਹੈ, ਸੋ ਜਿਹੜੇ ਪ੍ਰੈਜ਼ੀਡੈਂਟ ਦੇ ਪਾਵਰਸ ਨੇ ਉਹ ਸਿਰਫ ਇਮੀਡੀਏਟ ਐਕਸ਼ਨ ਲੈਣ ਲਈ ਯੂਜ਼ ਕੀਤੇ ਜਾ ਸਕਦੇ ਆ, ਨਾ ਕਿ ਸਰਕਾਰ ਦੀ ਬਿਲਸ ਨੂੰ ਬੈਕਡੋਰ ਜਿਹੜੀ ਐਂਟਰੀ ਹੈ ਉਹ ਕਰਾਉਣ ਲਈ ਯੂਜ਼ ਕੀਤੇ ਜਾਣ, ਤਾਂ ਕਿ ਜਿਹੜੇ ਸਰਕਾਰ ਦੇ ਹਿਤੈਸ਼ੀ ਨੇ ਉਹਨਾਂ ਦੇ ਇੰਟਰਸਟ ਸਰਕਾਰ ਪੂਰੇ ਰੱਖ ਸਕੇ ਅਤੇ ਲੋਕਾਂ ਦਾ ਜਿਹੜਾ ਰੁਜ਼ਗਾਰ ਹੈ ਉਹਦਾ ਖਾਣ ਕਰ ਸਕੇ। ਦੂਜਾ ਸਵਾਲ ਇਹ ਆਉਂਦਾ ਵੀ ਜਿਹੜਾ ਪ੍ਰੈਜ਼ੀਡੈਂਟ ਹੈ ਉਹ ਪਾਵਰ ਜਿਹੜੀ ਉਦੋਂ ਹੀ ਉਹਨੇ ਕੀ ਦਾਇਰੇ 'ਚ ਐਕਸਰਸਾਈਜ਼ ਕਰ ਸਕਦਾ ਜਿੰਨੇ ਦਾਇਰੇ 'ਚ ਸੈਂਟਰਲ ਗਵਰਨਮੈਂਟ ਕੋਲ ਪਾਵਰ ਹੈ ਲਾਅ ਬਣਾਉਣ ਦੀ। ਹੁਣ ਸੈਂਟਰਲ ਗਵਰਨਮੈਂਟ ਦੀ ਜਿਹੜੀ ਪਾਵਰ ਹੈ ਲਾਅ ਬਣਾਉਣ ਦੀ ਉਹ 7ਵੇਂ ਸ਼ਡਿਊਲ 'ਚ ਕੰਸਟੀਟਿਊਸ਼ਨ 'ਤੇ ਡਿਸਕਸ ਕੀਤੀ ਹੈ। 3 ਲਿਸਟਾਂ ਉਹਨਾਂ ਨੇ ਦਿੱਤੀਆਂ, ਇੱਕ ਤਾਂ ਹੁੰਦੀ ਹੈ ਯੂਨੀਅਨ ਲਿਸਟ, ਇੱਕ ਹੁੰਦੀ ਹੈ ਸਟੇਟ ਲਿਸਟ ਅਤੇ ਤੀਜੀ ਹੁੰਦੀ ਹੈ ਕੰਕਰੈਂਟ ਲਿਸਟ। ਯੂਨੀਅਨ ਲਿਸਟ ਜਿਹੜੀ ਹੁੰਦੀ ਹੈ ਉਹ ਸੈਂਟਰਲ ਗਵਰਨਮੈਂਟ ਨੂੰ ਦੱਸਦੀ ਹੈ ਵੀ ਕੀ ਕਿਹਨਾਂ ਕਿਹਨਾਂ ਖੇਤਰਾਂ 'ਚ ਸੈਂਟਰਲ ਗਵਰਨਮੈਂਟ ਲਾਅ ਬਣਾ ਸਕਦੀ ਹੈ। ਸਟੇਟ ਲਿਸਟ ਸਟੇਟ ਬਾਰੇ ਦੱਸਦੀ ਹੈ ਅਤੇ ਜਿਹੜੀ ਕੰਕਰੈਂਟ ਲਿਸਟ ਹੈ ਉਹ ਕਹਿੰਦੀ ਹੈ ਵੀ ਦੋਨੋਂ ਸੈਂਟਰ ਅਤੇ ਸਟੇਟ ਕਿਹਨਾਂ ਖੇਤਰਾਂ 'ਚ ਜਿਹੜੇ ਲਾਅ ਬਣਾ ਸਕਦੇ ਹੈ। ਐਗਰੀਕਲਚਰ ਨਾਂ ਦਾ ਸ਼ਬਦ ਯੂਨੀਅਨ ਲਿਸਟ 'ਚ ਕਿਤੇ ਵੀ ਨਹੀਂ ਹੈਗਾ। ਜਿਹੜੇ ਕੌਨਸਟੀਟਿਊਸ਼ਨਲ ਫਰੇਮਰ ਸੀਗੇ ਉਹਨਾਂ ਨੇ ਇਸ ਗੱਲ ਦਾ ਖਾਸ ਖਿਆਲ ਰੱਖਿਆ ਵੀ ਜਿਹੜੀ ਸੈਂਟਰ ਲਿਸਟ ਹੈ ਉਹਦੇ 'ਚ ਐਗਰੀਕਲਚਰ ਨਾ ਆਵੇ ਅਤੇ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਐਗਰੀਕਲਚਰ 'ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲਾਅ ਨਾ ਬਣਾ ਸਕੇ। ਮਾੜਾ ਮੋਟਾ ਉਹਨਾਂ ਨੇ ਦੋ ਥਾਂ 'ਤੇ ਐਂਟਰੀ ਜਿਹੜੀਆਂ ਦਿੱਤੀਆਂ, ਇੱਕ ਤਾਂ ਹੈਗੀ ਹੈ ਫਿਸ਼ਿੰਗ ਐਂਡ ਫਾਰਮਿੰਗ ਬਿਓਂਡ ਟੈਰੀਟੋਰੀਅਲ ਬਾਰਡਰ, ਜਿਹਦਾ ਮਤਲਬ ਇਹ ਹੈ ਵੀ ਜਿਹੜੇ ਸਮੁੰਦਰੀ ਜਿਹੜੇ 200 nautical miles ਜਿਹੜਾ ਲੈਂਡ ਤੋਂ ਦੂਰ ਪਾਣੀ ਹੈ ਉਸ ਤੋਂ ਪਰੇ ਜਿਹੜੀ ਯੂਨੀਅਨ ਗਵਰਨਮੈਂਟ ਹੈ ਉਹ ਲਾਅ ਬਣਾ ਸਕਦੀ ਹੈ। ਅਤੇ ਤੀਜਾ ਹੈ ਜਿਹੜੀ ਕਲਟੀਵੇਸ਼ਨ ਪ੍ਰੋਡਕਸ਼ਨ ਐਂਡ ਸੇਲ ਆਫ ਓਪੀਅਮ ਫੋਰ ਐਕਸਪੋਰਟ, ਮਤਲਬ ਮੁਲਕ ਦੇ ਅੰਦਰ ਓਪੀਅਮ ਦੀ ਸੇਲ ਲਈ ਜਿਹੜੀ ਸੈਂਟਰਲ ਗਵਰਨਮੈਂਟ ਲਾਅ ਨਹੀਂ ਬਣਾ ਸਕਦੀ, ਸਿਰਫ ਜਿਹੜੀ ਐਕਸਪੋਰਟ ਕਰਨ ਲਈ। ਸੋ ਇਸ ਤੋਂ ਭਾਵ ਇਹ ਕਿ ਸੈਂਟਰਲ ਗਵਰਨਮੈਂਟ ਕੋਲ ਐਗਰੀਕਲਚਰ 'ਤੇ ਲਾਅ ਬਣਾਉਣ ਦਾ ਕੋਈ ਅਧਿਕਾਰ ਹੈ ਨਹੀਂ, ਅਤੇ ਜੇ ਸੈਂਟਰਲ ਗਵਰਨਮੈਂਟ ਕੋਲ ਕੋਈ ਅਧਿਕਾਰ ਹੈ ਨਹੀਂ ਫਿਰ ਪ੍ਰੈਜ਼ੀਡੈਂਟ ਕੋਲ ਕੋਈ ਪਾਵਰ ਹੈ ਨਹੀਂ ਉਹਦੇ 'ਤੇ ਆਰਡੀਨੈਂਸ ਕਰਨ ਦੀ। ਕੰਕਰੈਂਟ ਲਿਸਟ 'ਚ ਸਿਰਫ ਇੱਕ ਐਂਟਰੀ ਹੈ 33 ਨੰਬਰ 'ਤੇ ਫੂਡ ਸਟੱਫ ਦੀ, ਪਰ ਐਗਰੀਕਲਚਰ ਨਾਂ ਦਾ ਕੋਈ ਸ਼ਬਦ ਨਹੀਂ ਹੈਗਾ, ਇਹਦਾ ਮਤਲਬ ਉਹਦੇ 'ਚ ਵੀ ਸੈਂਟਰਲ ਗਵਰਨਮੈਂਟ ਨਹੀਂ ਬਣਾ ਸਕਦੀ। ਤੀਜੀ ਚੀਜ਼ ਹੈ ਸਟੇਟ ਲਿਸਟ। ਹੁਣ ਸਟੇਟ ਲਿਸਟ 11 ਥਾਵਾਂ 'ਤੇ 11 ਐਂਟਰੀਜ਼ 'ਤੇ ਲਿਖਿਆ ਹੋਇਆ ਜਿਹੜੀਆਂ ਐਗਰੀਕਲਚਰ ਨਾਲ ਰਿਲੇਟ ਕਰਦੀਆਂ। ਇੱਕ ਹੋ ਗਈ ਐਗਰੀਕਲਚਰ, ਐਗਰੀਕਲਚਰ ਦਾ ਜਿਹੜਾ ਰੈਵਨਿਊ ਹੋ ਗਿਆ, ਐਗਰੀਕਲਚਰ ਦੀ ਜਿਹੜੀਆਂ ਮਾਰਕੀਟਸ ਹੋ ਗਈਆਂ ਉਹਨਾਂ ਨੂੰ ਰੈਗੂਲੇਟ ਕਰਨਾ, ਉਹਨਾਂ ਦੇ ਟੈਕਸਿਸ, ਉਹਨਾਂ ਦੀ ਸਕਸੈਸ਼ਨ, ਉਹਨਾਂ ਦੀ ਸਿੰਚਾਈ, ਸੋ ਸਾਰਾ A to Z ਜਿਹੜਾ ਐਗਰੀਕਲਚਰ ਦਾ ਉਹਨਾਂ 'ਤੇ ਕਾਨੂੰਨ ਬਣਾਉਣ ਦਾ ਰਾਈਟ ਹੈ ਉਹ ਸਟੇਟ ਕੋਲ ਹੈ ਨਾ ਕਿ ਸੈਂਟਰ ਕੋਲ ਹੈ। ਸੋ ਜਿਹੜੀ ਸੈਂਟਰਲ ਗਵਰਨਮੈਂਟ ਨੇ ਬੈਕ ਡੋਰ ਐਂਟਰੀ ਕਰਾ ਕੇ ਬਿਲਸ ਦੀ, ਸਟੇਟ ਗਵਰਨਮੈਂਟ ਦੀ ਪਾਵਰ ਨੂੰ ਬਿਲਕੁਲ ਹੀ ਕਰਟੇਲ ਕਰਕੇ, ਕੌਨਸਟੀਟਿਊਸ਼ਨ ਦਾ ਘਾਣ ਕਰਕੇ ਅਤੇ ਲੋਕਾਂ ਬਾਰੇ ਨਾ ਸੋਚ ਕੇ ਜਿਹੜੇ ਆਪਣੇ ਜਿਹੜੇ ਕਾਰਪੋਰੇਟ ਘਰਾਣੇ ਆ ਜਿਹੜੇ ਉਹਨਾਂ ਨੂੰ ਸ਼ਹਿ ਦਿੰਦੇ ਆ ਅਤੇ ਇਲੈਕਸ਼ਨ 'ਚ ਫੰਡ ਕਰਦੇ ਆ, ਉਹਨਾਂ ਦੇ ਰਾਈਟਸ ਨੂੰ ਜਿਹੜਾ ਅੱਗੇ ਰੱਖ ਕੇ ਇਹ ਜਿਹੜੇ ਧੱਕੇ ਨਾਲ ਬਿੱਲ ਇਨੈਕਟ ਕਰਾਏ ਆ। ਜੇ ਇਸ ਸਰਕਾਰ ਦਾ ਸ਼ੁਰੂ ਤੋਂ ਇੱਕ ਏਜੰਡਾ ਰਿਹਾ ਹਰ ਲਾਅ ਨੂੰ ਪਾਸ ਕਰਨ ਲਈ ਵੀ ਸੋਸ਼ਲਾਈਜੇਸ਼ਨ ਆਫ ਲੋਸਿਸ ਐਂਡ ਪ੍ਰਾਈਵੇਟਾਈਜੇਸ਼ਨ ਆਫ ਪ੍ਰੋਫਿਟਸ। ਇਹਦਾ ਮਤਲਬ ਇਹ ਹੈ ਵੀ ਜਿਹੜਾ ਘਾਟਾ ਪਵੇ ਉਹ ਪਵੇ ਸਮੂਹਿਕ ਸਾਰੇ ਲੋਕਾਂ 'ਚ ਵੰਡਿਆ ਜਾਵੇ ਅਤੇ ਜਿਹੜਾ ਪ੍ਰੋਫਿਟ ਹੈ ਉਹ ਕੁਛ ਥੋੜ੍ਹੇ ਜਿਹੇ ਹੱਥਾਂ 'ਚ ਇਕੱਠਾ ਹੋਵੇ, ਉਹ ਹੱਥ ਜਿਹੜੇ ਇਹਨਾਂ ਨੂੰ ਅਗਲੀ ਇਲੈਕਸ਼ਨ 'ਚ ਧੱਕਾ ਮਾਰਨ ਅਤੇ ਜਿਹੜਾ ਉਹ ਇਹਨਾਂ ਦਾ ਬੈਂਚਮਾਰਕ ਪਾਰ ਕਰਾਉਣ। ਸੋ ਜਿਹੜੀ ਇਸ ਪ੍ਰੈਜ਼ੀਡੈਂਟ ਨੇ ਜਿਹੜੀਆਂ ਆਪਣੀਆਂ ਪਾਵਰਸ ਯੂਜ਼ ਕੀਤੀਆਂ ਬਿਲਕੁਲ ਇਲੀਗਲੀ ਕੀਤੀਆਂ, ਅਨਕੋਨਸਟੀਟਿਊਸ਼ਨਲੀ ਕੀਤੀਆਂ, ਇਹ ਅਨਪੈਰਲਲ ਹੈ, ਅਨਪ੍ਰੈਸੀਡੈਂਟਡ ਹੈ ਅਤੇ ਅਬਨੋਕਸ਼ੀਅਸ ਹੈ ਆਊਟਰਾਈਟ ਅਤੇ ਬੜੀ ਸ਼ਰਮ ਦੀ ਗੱਲ ਹੈ ਜਿਹੜੀ ਇੰਡੀਆ ਦੀ ਸਭ ਤੋਂ ਦੁਨੀਆ ਦੀ ਵੱਡੀ ਡੈਮੋਕ੍ਰੇਸੀ ਕਹੀ ਜਾਂਦੀ ਹੈ ਉਹਦੇ ਲਈ। ਜੀ ਜੀ, ਆਈ ਮੀਨ ਵੰਸ ਅਗੈਨ ਯੂ ਨੋ ਇਹ ਚੀਜ਼ ਤਾਂ ਕਿਸੇ ਵੀ ਬੱਚੇ ਨੂੰ ਵੀ ਪਤਾ ਹੈ ਕਿ ਜੋ ਇੱਕ ਡੈਮੋਕ੍ਰੇਸੀ ਦਾ ਹਾਲਮਾਰਕ ਹੁੰਦਾ ਹੈ ਉਹਦੇ ਵਿੱਚ ਵੋਟਿੰਗ, ਉਹਦੇ ਵਿੱਚ ਪਾਪੂਲੇਸ਼ਨ ਦੀ ਆਵਾਜ਼ ਉਹਨਾਂ ਦੇ ਰੈਪ੍ਰਜੈਂਟੇਟਿਵਸ ਰਾਹੀਂ ਯੂ ਨੋ ਮੌਜੂਦ ਹੋਣੀ ਚਾਹੀਦੀ ਹੈ, ਜੋ ਇਸ ਪ੍ਰੋਸੈਸ ਜਿਸ ਤਰ੍ਹਾਂ ਤੁਸੀਂ ਸਾਨੂੰ ਦੱਸਿਆ ਜਿਸ ਤਰ੍ਹਾਂ ਇੰਡੀਆ ਦੇ ਪ੍ਰੈਜ਼ੀਡੈਂਟ ਨੇ ਇਸ ਬੈਕਡੋਰ ਐਂਟਰੀ ਕਰਾਈ ਹੈ ਉਹ ਪ੍ਰੋਸੈਸ ਬਿਲਕੁਲ ਵਾਇਲੇਟ ਕੀਤਾ ਗਿਆ।
So I have to ask, I mean, Advocate Jindu, is gair kanuni tareeke de naal bills nu agge leke aana hale tak legal challenge ina de khilaf koi vadda impact nahi leke aaya, legal zariye ton koi hal hega is masle da, ya tonu lagda hai ki ਇਹ ਇੱਕ ਕਹਿ ਲਓ ਪ੍ਰੋਟੈਸਟ ਜਾਂ ਸਿਵਲ ਡਿਸਓਬੀਡੀਐਂਸ ਦੇ ਨਾਲ ਹੀ ਇਹਦੇ 'ਤੇ ਕੋਈ ਫਰਕ ਪੈ ਸਕਦਾ ਹੈ? ਅਸ਼ਮਿਤਾ ਜੀ, ਇਹ ਹੈ ਵੀ ਅਸਲ 'ਚ ਅਨਫੋਰਚੁਨੇਟ ਪਾਰਟ ਇਸ ਗੱਲ ਦਾ ਇਹ ਹੈ ਕਿ ਇੰਡੀਆ ਦੀਆਂ ਜਿਹੜੀ ਇੰਸਟੀਟਿਊਸ਼ਨਸ ਹਨ, ਹੈ ਨਾ, ਉਹ ਹੌਲੀ ਹੌਲੀ ਕਰਕੇ ਬੇਮਾਨਾ ਕਰ ਇੱਕ ਪ੍ਰੋਸੈਸ 'ਚ ਕੀਤੀਆਂ। ਕਾਂਗਰਸ ਸਰਕਾਰ ਨੇ ਵੀ ਇਹ ਉਹਨੂੰ ਤੁਸੀਂ ਰੂਲ ਆਊਟ ਨਹੀਂ ਕਰ ਸਕਦੇ, ਉਹਨਾਂ ਨੇ ਵੀ ਇਹਨਾਂ ਨੂੰ ਅੰਡਰਮਾਈਨ ਕੀਤਾ ਅਤੇ ਉਹਨਾਂ ਨੂੰ ਬੋਨੀਆਂ ਕਰਤਾ, ਇੰਸਟੀਟਿਊਸ਼ਨ ਨੂੰ ਅਧੀਨ ਕਰਤਾ ਸਰਕਾਰ, ਜਿਹੜੀਆਂ ਇੰਡੀਪੈਂਡੈਂਟਲੀ ਫੰਕਸ਼ਨ ਕਰਨੀਆਂ ਕਰਨੀਆਂ ਚਾਹੀਦੀਆਂ ਸੀ ਅਤੇ ਕਰਦੀਆਂ ਰਹੀਆਂ। ਬੀਜੇਪੀ ਦੇ ਆਉਣ ਨਾਲ ਇਹ ਪ੍ਰੋਸੈਸ ਬਹੁਤ ਫਾਸਟ ਹੋਇਆ। ਉਹਨਾਂ ਨੇ ਜੁਡੀਸ਼ੀਅਰੀ ਬਹੁਤ ਅੱਛੇ, ਜੁਡੀਸ਼ੀਅਰੀ ਤੋਂ ਲੋਕਾਂ ਦੀ ਇੱਕ ਤਵੱਕੋ ਸੀ ਕਿ ਜੁਡੀਸ਼ੀਅਰੀ ਜਿਹੜੀ ਹੈ ਇੰਟਰਵੀਨ ਕਰੂਗੀ ਜਿੱਥੇ ਵੀ ਸਰਕਾਰ ਗਲਤ ਕਰਦੀ ਹੈ, ਅਤੇ ਕਰਦੀ ਵੀ ਰਹੀ ਹੈ, ਪਿਛਲੇ ਹਫ਼ਤੇ ਦੇ ਅੰਦਰ ਸਿਓ ਮੋਟੋ ਲੈ ਕੇ ਵੀ ਕਰਦੀ ਰਹੀ ਹੈ। ਹੁਣ ਇੱਕ ਗੱਲ ਅਨਕੋਨਸਟੀਟਿਊਸ਼ਨਲ ਆ, ਸਿੱਧੇ ਤੌਰ 'ਤੇ ਹੀ ਕੋਨਸਟੀਟਿਊਸ਼ਨ ਇਸ ਗੱਲ ਦੀ ਪ੍ਰੋਵੀਜ਼ਨ ਪਰਮਿਟ ਹੀ ਨਹੀਂ ਕਰਦਾ ਇਸ ਗੱਲ ਨੂੰ ਕਿ ਸੈਂਟਰ ਜਿਹੜਾ ਹੈ ਲਾਅ ਬਣਾ ਸਕਦਾ ਹੈ ਇਹ ਐਗਰੀਕਲਚਰ, ਕਿਉਂਕਿ ਐਗਰੀਕਲਚਰ ਸਟੇਟ ਸਬਜੈਕਟ ਹੈ ਪਿਓਰਲੀ, ਜਿਵੇਂ ਦੀਪ ਅਨਮੋਲ ਨੇ ਦੱਸਿਆ। ਅਤੇ ਹੁਣ ਇਹ ਚੈਲੰਜ ਵੀ ਹੋਇਆ, ਕਿਸੇ ਨੇ ਕੀਤਾ, ਕਿਸਾਨ ਨਹੀਂ ਗਏ, ਕਿਸਾਨ ਨਹੀਂ ਗਏ। ਜੇ ਮੈਨੂੰ ਕਈ ਵਾਰੀ ਐਜ਼ ਐਡਵੋਕੇਟ ਬਹੁਤ ਸਾਰੇ ਲੋਕ ਇਹ ਕਹਿੰਦੇ ਸੀ ਵੀ ਤੁਸੀਂ ਇਸ ਨੂੰ ਜਦੋਂ ਅਨਕੋਨਸਟੀਟਿਊਸ਼ਨ ਲਾਇਆ ਤੁਸੀਂ ਸੁਪਰੀਮ ਕੋਰਟ ਚੈਲੰਜ ਕਿਉਂ ਨਹੀਂ ਕਰ ਦਿੰਦੇ? ਮੈਂ ਕਹਿੰਦਾ ਸੀ ਕਿ ਇਹਦੇ ਨਾਲ ਵੱਡੇ ਖਤਰੇ ਹੈ। ਅਸਲ 'ਚ ਸੁਪਰੀਮ ਕੋਰਟ ਨੇ ਆਪਣੀ ਕ੍ਰੈਡੀਬਿਲਟੀ ਗੁਆ ਲਈ ਹੈ। ਸੁਪਰੀਮ ਕੋਰਟ ਇਸ ਤਰ੍ਹਾਂ ਫੰਕਸ਼ਨ ਕਰਦੀ ਰਹੀ ਹੈ ਪਿਛਲੇ ਅਰਸੇ ਦੇ ਅੰਦਰ ਜਿਵੇਂ ਉਹ ਕੋਈ ਗਵਰਨਮੈਂਟ ਦੇ ਅਧੀਨ ਸੰਸਥਾ ਹੋਵੇ। ਇਸ ਤੋਂ ਬਦਕਿਸਮਤੀ ਕੀ ਹੋਊਗੀ ਕਿਸੇ ਮੁਲਕ ਦੀ, ਚੀਫ ਜਸਟਿਸ ਆਫ ਇੰਡੀਆ ਇੱਕ ਹੁੰਦਾ ਹੈ ਜੀ, ਮਤਲਬ ਉਹ ਐਕਸ ਚੀਫ ਜਸਟਿਸ ਆਫ ਇੰਡੀਆ ਵੀ ਬਹੁਤ ਵੱਡਾ ਹੈ, ਉਹ ਰਾਜ ਸਭਾ ਦਾ ਮੈਂਬਰ ਬਣ ਜਾਵੇ ਅਤੇ ਉਹ ਉਹਨਾਂ ਲੋਕਾਂ ਦੇ ਅਧੀਨ ਹੋ ਜਾਵੇ ਜਿਹੜੇ ਲੋਕ ਰਾਜ ਸਭਾ 'ਚ ਇਹਦੇ ਪਾਰਲੀਮੈਂਟ ਦੇ ਅੰਦਰ 40% ਤਾਂ ਵਿਦ ਕ੍ਰਿਮੀਨਲ ਬੈਕਗਰਾਉਂਡ ਲੋਕ ਹਨ। ਤਾਂ ਉਹਨਾਂ ਨੇ ਜਿਹੜੇ ਹੈ ਨਾ ਜਿਹੜੀਆਂ ਜਦੋਂ ਇਸ ਤਰ੍ਹਾਂ ਜਾਣਗੇ, ਇਸ ਤੋਂ ਪਹਿਲਾਂ ਗਵਰਨਰ ਬਣਿਆ ਸੀ ਕੇਰਲਾ ਦਾ, ਜਦੋਂ ਚੀਫ ਜਸਟਿਸ ਆਫ ਇੰਡੀਆ ਇਸ ਤਰ੍ਹਾਂ ਦੀ ਝਾਕ ਰੱਖਣ ਲੱਗ ਜਾਵੇ ਤਾਂ ਤੁਸੀਂ ਜੁਡੀਸ਼ੀਅਰੀ ਤੋਂ ਤਵੱਕੋ ਨਹੀਂ ਕਰ ਸਕਦੇ। ਇਸ ਕਰਕੇ ਲੋਕ ਜੁਡੀਸ਼ੀਅਰੀ ਦੀ ਜਾਣ ਤੋਂ ਡਰਦੇ ਆ, ਜਿਹੜੇ ਗਏ ਵੀ ਹੈ। ਜੁਡੀਸ਼ੀਅਰੀ ਨੇ ਇਹ ਕਹਿਤਾ ਵੀ ਕਮੇਟੀ ਬਣਾ ਦਿਉ, ਜਦੋਂ ਲਾਅ ਇਲੀਗਲ ਹੈ ਤਾਂ ਕਮੇਟੀ ਬਣਾ ਕੇ ਉਹਨਾਂ ਦੇ ਅੰਦਰ ਇੱਕ ਕੁਸ਼ਚਨ ਆ, ਬੜਾ ਸਿੰਪਲ ਜਿਹਾ ਕੁਸ਼ਚਨ ਆ ਵੀ ਜਿਹੜੀ ਗੱਲ 'ਤੇ ਤੁਸੀਂ ਕਮਿਸ਼ਨ ਬਿਠਾ ਦਿਉ, ਕਮੇਟੀ ਬਿਠਾ ਦਿਉ, ਗੱਲ ਮਤਲਬ ਸਾਈ 'ਚ ਕਹਿੰਦੇ ਸੁੱਟਦੀ ਤੁਸੀਂ ਗੱਲ ਨੂੰ। ਇਸ ਕਰਕੇ ਇਹਦੇ ਸੁਪਰੀਮ ਕੋਰਟ ਜਾਣ 'ਤੇ ਜਾਂ ਜੁਡੀਸ਼ੀਅਲ ਜਿਹੜਾ ਰਾਹ ਚੁਣਨ ਤੋਂ ਲੋਕ ਕਤਰਾਉਂਦੇ ਆ, ਡਰ ਰਹੇ ਹੈ ਅਤੇ ਐਜੀਟੇਸ਼ਨ ਹੀ ਇਹਦਾ ਰਾਹ ਹੈ ਵੀ ਜਿਹੜਾ ਜੇ ਉਹਨਾਂ ਨੇ ਕੋਈ ਫਰਜ਼ ਕਰੋ ਫਤਵਾ ਦੇਤਾ ਐਸਾ ਕਹਿਤਾ ਵੀ ਲਾਅ ਲੀਗਲ ਹੈ ਤਾਂ ਇੱਕ ਲੜਾਈ ਦੇ ਮੈਦਾਨ ਦੇ ਜਿਹੜੀ ਲੜਾਈ ਲੜ ਰਹੇ ਆ ਕਿਸਾਨ ਉਹਦੇ ਲਈ ਇੱਕ ਬਹੁਤ ਵੱਡਾ ਅੜਿੱਕਾ ਖੜਾ ਹੋਜੂਗਾ। ਇਸ ਕਰਕੇ ਮੈਂ ਵੀ ਨਹੀਂ ਸੁਜੈਸਟ ਕਰਦਾ, ਐਜ਼ ਲੋਇਰ ਵੀ ਨਹੀਂ ਮੈਂ ਸੁਜੈਸਟ ਕਰਦਾ ਕਿ ਤੁਸੀਂ ਸੁਪਰੀਮ ਕੋਰਟ ਦੇ ਅੰਦਰ ਜਾ ਜਾਓ। ਆਈ ਮੀਨ ਇਹ ਤਾਂ ਯੂ ਨੋ ਵਾਂਸ ਅਗੇਨ ਜੋ ਵੀ ਇਸ ਸਟੋਰੀ ਨੂੰ ਸ਼ੁਰੂ ਤੋਂ ਫੋਲੋ ਕਰ ਰਹੇ ਉਹਨਾਂ ਨੇ ਵੇਖਿਆ ਕਿ ਸੁਪਰੀਮ ਕੋਰਟ ਨੇ ਕਿਸ ਤਰ੍ਹਾਂ ਜੋ ਉਹਨਾਂ ਦੀ ਇੱਕ ਡਿਊਟੀ ਬਣਦੀ, ਇੱਕ ਓਬਜੈਕਟਿਵ ਜੁਡੀਸ਼ੀਅਲ ਬ੍ਰਾਂਚ ਹੋਣ ਦੇ ਨਾਤੇ ਸ਼ਾਇਦ ਉਹ ਨਹੀਂ ਉਹਨਾਂ ਨੇ ਪ੍ਰੋਪਰਲੀ ਨਿਭਾਈ। ਇੱਕ ਹੋਰ ਨਿੱਕੀ ਜਿਹੀ ਬ੍ਰੇਕ ਲਈ ਇੱਥੇ ਰੁਕਦੇ ਹਾਂ, ਫਿਰ ਇਸ ਬੁੱਕ ਨੂੰ ਲੈ ਕੇ ਕੁਝ ਹੋਰ ਸਪੈਸੀਫਿਕ ਡੀਟੇਲਸ ਤੁਹਾਡੇ ਤੋਂ ਪੁੱਛਾਂਗੇ। ਐਡਵੋਕੇਟ ਜਿੰਦੂ, ਪਲੀਜ਼ ਪੈਨਲ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਵਿਊਅਰਸ ਇਸ ਵੀਡੀਓ ਨੂੰ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬਾਈ ਫਿਰ ਤੁਹਾਡੇ ਨਾਲ ਹਾਜ਼ਰ ਹੋਏ ਹਾਂ, ਗੱਲ ਹੋ ਰਹੀ ਹੈ ਕਿਸਾਨ ਮੋਰਚੇ ਦੀ ਇਨ ਤਿੰਨ ਐਗਰੀਕਲਚਰਲ ਲਾਜ਼ ਦੀ, ਜੋ ਕਿ ਇਸ ਵੇਲੇ ਇੰਡੀਆ ਦੇ ਪੂਰੀ ਐਗਰੀਕਲਚਰਲ ਇੰਡਸਟਰੀ ਨੂੰ ਜੈਪਰਡਾਈਜ਼ ਕਰ ਰਹੇ। ਅਤੇ ਸਾਡੇ ਨਾਲ ਜੁੜੇ ਹਨ ਐਡਵੋਕੇਟ ਐਂਡ ਆਥਰ ਆਫ ਅ ਨਿਊ ਬੁੱਕ, ਇੱਕ ਕ੍ਰਿਟੀਕਲ ਐਨਾਲਿਸਿਸ ਇਨ ਤਿੰਨ ਬਿੱਲਸ ਦੇ ਉੱਤੇ, ਐਡਵੋਕੇਟ ਜੋਗਿੰਦਰ ਸਿੰਘ ਜਿੰਦੂ ਅਤੇ ਉਹਨਾਂ ਦੇ ਦੋ ਬੇਟੇ ਸੋਜਵੀਰ ਸਿੰਘ, ਇੰਜੀਨੀਅਰ ਫਰੋਮ ਯੂਨਾਈਟਡ ਸਟੇਟਸ, ਦੀਪ ਅਨਮੋਲ, ਅਟਰਨੀ ਫਰੋਮ ਕੈਨੇਡਾ, ਵੰਡਰਫੁਲ ਇੰਟਰਨੈਸ਼ਨਲ ਪੈਨਲ। ਐਡਵੋਕੇਟ ਜਿੰਦੂ, ਇਸ ਬੁੱਕ ਦੇ ਕੁਛ ਇੰਟਰੋਡਕਸ਼ਨਸ ਅਤੇ ਜੋ ਫੋਰਵਰਡਸ ਲਿਖੇ ਗਏ ਦੇ ਇੰਕਲੂਡ ਮਤਲਬ ਐਸ ਕੇ ਐਮ ਸੰਯੁਕਤ ਕਿਸਾਨ ਮੋਰਚੇ ਦੇ ਕੋਰ ਕਮੇਟੀ ਮੈਂਬਰਸ ਡਾਕਟਰ ਦਰਸ਼ਨਪਾਲ, ਗੁਰਨਾਮ ਸਿੰਘ ਚੜੂਨੀ, ਕੁਲਵੰਤ ਸਿੰਘ ਸੰਧੂ ਜੀ, ਇਨ ਸਾਰਿਆਂ ਦੇ ਮੈਸੇਜਿਸ ਇਸ ਬੁੱਕ ਬਾਰੇ ਅਤੇ ਤੁਹਾਡੇ ਬਾਰੇ ਲਿਖੇ ਗਏ ਅਮੰਗ ਅਦਰਸ। ਇਹ ਜੋ ਸਾਰੀ ਐਸ ਕੇ ਐਮ ਦੀ ਕੋਰ ਕਮੇਟੀ ਹੈ ਅਤੇ ਹੋਰ ਵੱਖ ਵੱਖ ਕਿਸਾਨ ਆਗੂ ਹਨ, ਉਹਨਾਂ ਦੇ ਵਿੱਚ ਇਸ ਤੁਹਾਡੀ ਇਸ ਨਵੀਂ ਕਿਤਾਬ ਬਾਰੇ ਕੀ ਫੀਡਬੈਕ ਤੁਹਾਨੂੰ ਸੁਣਨ ਨੂੰ ਮਿਲ ਰਿਹਾ ਜੋ ਤੁਸੀਂ ਸਾਡੇ ਨਾਲ ਅੱਜ ਸ਼ੇਅਰ ਕਰ ਸਕਦੇ ਹੋ?
ਅਸ਼ਮਿਤਾ ਜੀ ਇਹ ਹੈ ਵੀ ਇਹ ਬੁੱਕ ਜਦੋਂ ਮੈਂ ਨਵੰਬਰ 'ਚ ਮੋਰਚਾ ਸ਼ੁਰੂ ਹੋਇਆ ਦਿੱਲੀ 26 ਨਵੰਬਰ ਮੈਂ ਦਸੰਬਰ ਦੇ ਫਸਟ ਵੀਕ 'ਚ ਚਲਾ ਗਿਆ ਸੀ ਦਿੱਲੀ ਸਿੰਘੂ ਮੋਰਚ ਸਿੰਘੂ ਬਾਰਡਰ 'ਤੇ ਮੈਂ ਮੇਰੇ ਲਗਾਤਾਰ ਮੇਰੇ 5 ਮਹੀਨੇ ਉੱਥੇ ਹੈ ਜਿਹੜੀ ਪਹਿਲੀ ਬੁੱਕ ਹੈ ਪੰਜਾਬੀ 'ਚ ਲਿਖੀ ਗਈ ਸੀ ਤੁਸੀਂ ਤੁਹਾਨੂੰ ਪਤਾ ਹੈ ਉਹਦਾ ਤੁਸੀਂ ਉੱਥੇ ਵੀ ਗਏ ਸੀਗੇ ਉਹ ਮਨੁੱਖ ਦਾ ਰੋਟੀ ਨਾਲੋਂ ਰਿਸ਼ਤਾ ਤੋੜਨ ਵਾਲੇ 3 ਕਾਨੂੰਨਾਂ ਦੀ ਲੇਖਾ ਜੋਖਾ ਵਿਆਖਿਆ ਅਤੇ ਪੜਚੋਲ ਸੀਗੀ ਉਹ ਮਤਲਬ ਇੰਨੀ ਆਈ ਕੈਨ ਸੇ ਮੈਨੂੰ ਉਮੀਦ ਨਹੀਂ ਸੀ ਵੀ ਕਿ ਉਨੀ ਐਪਰੀਸ਼ੀਏਟ ਹੋ ਉਹਦੇ ਹਿਊਜ ਕੰਪਲੀਮੈਂਟਸ ਮੈਨੂੰ ਆਏ ਜਿਹੜੇ ਮੈਂ ਮਤਲਬ ਐਕਸਪਲੇਨ ਨਹੀਂ ਕਰ ਸਕਦਾ ਜਿਹੜੇ ਆਏ ਲੋਕਾਂ ਦੇ ਬਹੁਤ ਲੋਕਾਂ ਦੇ ਟੈਲੀਫੋਨ ਆਏ ਹਜ਼ਾਰਾਂ ਦੀ ਤਾਦਾਦ 'ਚ ਆਏ ਹੈ ਅਤੇ ਫਿਰ ਉਹ 20,000 ਪਹਿਲਾਂ ਛੱਪੀ 20,000 ਫਿਰ ਦੁਬਾਰਾ ਸੈਕਿੰਡ ਉਹਦਾ ਐਡੀਸ਼ਨ ਆਇਆ ਉਹ ਲੱਗ ਗਈ ਫਿਰ ਡਿਮਾਂਡ ਆਈ ਹਿੰਦੀ ਸਪੀਕਿੰਗ ਏਰੀਆ 'ਚੋਂ ਈਵਨ ਹਰਿਆਣਾ ਵੀ ਬਾਰ ਬਾਰ ਕਹਿ ਰਿਹਾ ਸੀ ਕਿ ਤੁਸੀਂ ਸਾਨੂੰ ਹਿੰਦੀ ਦੀਆਂ ਬੁੱਕਸ ਵੀ ਇਹਨੂੰ ਟਰਾਂਸਲੇਟ ਕਰੋ ਮੇਰੀ ਹਿੰਦੀ ਇੰਨੀ ਚੰਗੀ ਨਹੀਂ ਮੈਂ ਮਤਲਬ ਹਿੰਦੀ 'ਚ ਮੈਂ ਇੱਕ ਵੀਕ ਸਟੂਡੈਂਟ ਫਿਰ ਮੈਂ ਇਹ ਪੰਜਾਬੀ ਯੂਨੀਵਰਸਿਟੀ ਦੀ PhD ਕੁੜੀ ਹੈ ਉਸ ਤੋਂ ਟਰਾਂਸਲੇਟ ਕਰਾਈ ਕੋਈ ਲੜਕੀ ਤੋਂ ਹਿੰਦੀ ਵਾਲੀ ਹਿੰਦੀ ਵਾਲੀ ਫਿਰ 10-10 ਹਜ਼ਾਰ ਦੇ 3 ਲੋਟ ਗਏ ਜਿਹੜੇ ਬਾਕੀ ਸਟੇਟਾਂ 'ਚ ਅਤੇ ਉਹ ਹਿੰਦੀ ਸਪੀਕਿੰਗ ਏਰੀਆ ਜਦੋਂ ਗਈ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ ਜਿਹੜੀ ਹੈ ਕਿ ਜਿਹੜੇ ਬਾਕੀ ਹਿੰਦੀ ਸਪੀਕਿੰਗ ਏਰੀਏ ਦੇ ਲੋਕ ਹੈ ਉਹ ਪੰਜਾਬੀਆਂ ਨਾਲੋਂ ਜ਼ਿਆਦਾ ਪੜ੍ਹਦੇ ਆ ਪੰਜਾਬੀਆਂ ਦੀ ਪੜ੍ਹਨ ਦੀ ਆਦਤ ਘੱਟ ਹੈ ਉਹ ਥੋੜ੍ਹਾ ਡੂੰਘਾ ਵੀ ਜਾਂਦੇ ਆ ਮੈਟਰਸ ਦੇ ਅੰਦਰ ਜਿਹੜਾ ਮੈਂ ਆਪਣੇ ਤਜਰਬੇ 'ਚੋਂ ਕਹਿ ਸਕਦਾ ਹਾਂ ਉਹ ਬੜੀ ਐਪਰੀਸ਼ੀਏਟ ਫਿਰ ਮਤਲਬ ਮੈਨੂੰ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਨੇ ਕਿਸਾਨ ਜਥੇਬੰਦੀਆਂ ਦੇ ਥੱਲੇ ਵਰਕਰਾਂ ਨੇ ਕਿਸਾਨ ਔਰਗਨਾਈਜ਼ਰ ਨੇ ਸਾਰਿਆਂ ਨੇ ਕਿਹਾ ਵੀ ਤੁਸੀਂ ਇੱਕ ਵਧੀਆ ਕੰਮ ਕੀਤਾ ਇਹ ਫਿਰ ਕੁਐਸਚਨ ਆ ਗਿਆ ਵੀ ਸਾਊਦਰਨ ਸਟੇਟਸ ਦਾ ਜਿਹੜਾ ਹੈ ਵੱਲੋਂ ਆਇਆ ਕਿ ਇਹ ਇੰਗਲਿਸ਼ 'ਚ ਵੀ ਤੁਹਾਡੀ ਬੁੱਕ ਚਾਹੀਦੀ ਹੈ ਜਦੋਂ ਉੱਥੇ ਹਿੰਦੀ ਉਹ ਨਾ ਉਹ ਹਿੰਦੀ ਜਾਣਦੇ ਹੈ ਨਾ ਉਹ ਪੰਜਾਬੀ ਦਾ ਮਤਲਬ ਹੀ ਨਹੀਂ ਹੈ ਉਹਨਾਂ ਦਾ ਅਤੇ ਫਿਰ ਇਹ ਮੈਂ ਇਸ ਬੁੱਕ ਦੇ ਪਹਿਲੀ ਬੁੱਕ ਨਾਲੋਂ 2 ਚੈਪਟਰ ਐਡ ਕੀਤੇ ਪਹਿਲਾਂ ਸੀ ਉਹ ਬੁੱਕਲੈਟ ਅੱਛਾ ਜੀ ਆਹ ਮੇਰੇ ਕੋਲ ਜਿਹੜੀ ਹੈ ਆਹ ਪੰਜਾਬੀ ਦੀ ਪਹਿਲੀ ਸੀਗੀ ਇਹ ਦੂਜਾ ਆਇਆ ਸੀ ਮਤਲਬ ਪਹਿਲਾਂ ਪੰਜਾਬੀ ਦਾ ਫਿਰ ਇਹ ਜਿਹੜਾ ਸੈਕਿੰਡ ਸੀਗਾ ਵੋਲਿਊਮ ਇਹਦਾ ਫਿਰ ਇਹ ਜਿਹੜੀ ਹੈ ਹਿੰਦੀ ਵਾਲੀ ਆਈ ਸੀ ਮਤਲਬ ਇਹ ਬੁੱਕਲੈਟ ਸੀਗੀ ਸਾਰੀ ਜੀ ਫਿਰ ਇਹ ਅੰਗਰੇਜ਼ੀ ਵਾਲੀ ਜਿਹੜੀ ਹੈ ਮੈਂ ਇਹਦੇ 'ਚ 3 ਚੈਪਟਰ ਵਰਚੁਅਲੀ ਜਿਹੜੇ ਐਡ ਕੀਤੇ ਹੈ ਇੱਕ ਐਡ ਕੀਤਾ ਹੈ ਕਿ ਇੰਡੀਆ ਦਾ ਐਗਰੀਕਲਚਰ ਸਿਸਟਮ ਕੀ ਹੈ ਉਹਦੀਆਂ ਰਿਕੁਆਇਰਮੈਂਟਸ ਕੀ ਹੈ ਅਤੇ ਬਿੱਲ ਕੀ ਕਹਿੰਦੇ ਆ ਵੀ ਕੀ ਉਹਦੀ ਰਿਕੁਆਇਰਮੈਂਟਸ ਦੇ ਅਨੁਕੂਲ ਹੈ ਜਾਂ ਰਿਕੁਆਇਰਮੈਂਟਸ ਤੋਂ ਬਿਲਕੁਲ ਉਲਟ ਹੈ ਸਾਰਾ ਕੁਛ ਸੈਕਿੰਡ ਮੈਂ ਚੈਪਟਰ ਦੇ ਵਿੱਚ ਐਡ ਕੀਤਾ ਹੈ ਕਿ ਜਿੱਥੇ ਇਹ ਲਾਅ ਇੰਪਲੀਮੈਂਟ ਹੋਏ ਫਸਟ ਟਾਈਮ ਅਮੈਰੀਕਾ 'ਚ ਅਮੈਰੀਕਾ ਦੇ ਇਹਦੇ ਰਿਜ਼ਲਟਸ ਕੀ ਹੋਏ ਅਤੇ ਤੀਜਾ ਚੈਪਟਰ ਮੈਂ ਇਹਦੇ 'ਚ ਐਡ ਕੀਤਾ ਹੈ ਇਸੇ ਬੁੱਕ ਦੇ ਅੰਦਰ ਕਿ ਸਵਾਮੀਨਾਥਨ ਕਮਿਸ਼ਨ ਦੀਆਂ ਰਿਕਮੈਂਡੇਸ਼ਨ ਬਹੁਤ ਬਿਊਟੀਫੁਲ ਹੈ ਉਹਦੀ MSP ਤਾਂ ਇੱਕ ਹੈ ਜਿਹੜੀ ਵਾਰ ਵਾਰ ਰਿਪੀਟਡਲੀ ਉੱਥੇ ਕਹੀ ਜਾ ਰਹੀ ਸੀ MSP ਉਹਦੇ ਨਾਲੋਂ MSP ਨਾਲੋਂ ਵੀ ਬੈਟਰ ਰਿਕਮੈਂਡੇਸ਼ਨ ਉਹਦੀਆਂ ਲੈਂਡ ਬਾਰੇ ਪਾਣੀ ਬਾਰੇ ਉਹਦੀਆਂ ਮਤਲਬ ਰੂਰਲ ਡੈਪਟ ਬਾਰੇ ਕਿਸਾਨਾਂ ਨੂੰ ਖੁਦਕੁਸ਼ੀਆਂ 'ਚੋਂ ਕਿਵੇਂ ਕੱਢਣਾ ਹੈ ਜਿਹੜਾ ਹੈ ਖੇਤੀ ਦਾ ਜਿਹੜਾ ਡਿਸਟ੍ਰੈਸ ਹੈ ਉਸਨੂੰ ਦੂਰ ਕਿਵੇਂ ਕਰਨਾ ਹੈ ਅਤੇ ਇਹਦੇ ਨਾਲ ਹੀ ਜਿਹੜੀ ਹੈ ਮਤਲਬ ਦੂਜੇ ਨੌਜਵਾਨ ਜਿਹੜਾ ਹੈ ਉਹਦੇ ਲਈ ਅਟਰੈਕਟਿਵ ਨਹੀਂ ਰਹੀ ਖੇਤੀ ਨੌਜਵਾਨ ਨੂੰ ਖੇਤੀ ਵੱਲ ਅਟਰੈਕਟਿਵ ਕਿਵੇਂ ਕਰਨਾ ਤਾਂ ਕਿ ਮਤਲਬ ਇੰਟਲੈਕਚੁਅਲ ਸਟਿਮੂਲੇਟਿੰਗ ਹੋਵੇ ਅਤੇ ਇਕੋਨੋਮਿਕਲੀ ਰਿਵਾਰਡਿੰਗ ਹੋਵੇ ਫਰ ਦੈਟ ਵੀ ਐਗਰੋ ਬੇਸਡ ਇੰਡਸਟਰੀ ਇਹਦੇ ਨਾਲ ਜੋੜ ਕੇ ਯੂਥ ਨੂੰ ਇਨਵੋਲਵ ਕਰੋ ਐਗਰੀਕਲਚਰ ਦੇ ਅੰਦਰ ਉਹ ਸਾਰੀਆਂ ਰਿਕਮੈਂਡੇਸ਼ਨ ਤਾਂ ਜਿਹੜਾ ਤੁਹਾਡਾ ਲਾਈਫ ਸਟਾਕ ਹੈ ਤੁਸੀਂ ਜਿਹੜਾ ਤੁਹਾਡਾ ਮਤਲਬ ਕੋਸਟਲ ਏਰੀਆ ਦਾ ਫਾਰਮਰ ਹੈ ਉਹਦੀਆਂ ਪ੍ਰੋਬਲਮਸ ਕੀ ਹੈ ਉਹਨਾਂ ਨੂੰ ਐਡਰੈਸ ਕਿਵੇਂ ਹੋਣਾ ਹੈ ਉਹ ਸਾਰਾ ਚੈਪਟਰ ਮੈਂ ਇਹਦੇ ਅੰਦਰ ਜੋੜ ਕੇ ਫਿਰ ਇੱਕ ਬੁੱਕ ਬਣਾਈ ਹੈ ਇਹਦੀ ਆਈ ਮੀਨ ਇਟਸ ਕਲੀਅਰਲੀ ਇਹ ਬਹੁਤ ਇੱਕ ਹਾਂਜੀ ਇਹ ਇੱਕ ਵੱਡਾ ਇਹਦੇ ਵਿੱਚ ਜ਼ਿਆਦਾ ਜਾਣਕਾਰੀ ਵੱਡਾ ਇੱਕ ਵੋਲਿਊਮ ਹੈਗਾ ਕੰਪੇਅਰ ਟੂ ਪ੍ਰੀਵੀਅਸ ਬੁਕਲੈਟਸ ਐਂਡ ਇਹਦੀ ਇੱਕ ਪ੍ਰੀਵੀਅਸ ਜਿਹੜੀਆਂ ਜੀ ਉਹ ਵਰਤੀ ਦੈਟ ਵਰ ਬੁਕਲੈਟਸ ਇਹ ਇਹਨੂੰ ਤੁਸੀਂ ਕਹਿ ਸਕਦੇ ਹੋ ਬੁੱਕ ਤਾਂ ਮੈਂ ਇਹਨੂੰ ਵੀ ਨਹੀਂ ਮੈਂ ਕਹਾਂਗਾ ਇਟਸ ਅ ਹੈਂਡ ਬੁੱਕ ਇਟਸ ਅ ਹੈਂਡ ਬੁੱਕ ਬਟ ਇਹਦੇ ਵਿੱਚ ਆਈ ਮੀਨ ਦ ਅਮਾਊਂਟ ਆਫ ਡੀਟੇਲ ਐਡਵੋਕੇਟ ਜਿੰਦੂ ਜੀ ਜੋ ਤੁਸੀਂ ਇਹਦੇ ਵਿੱਚ ਪਾਈ ਹੈ ਜਸਟ ਬੇਸਡ ਆਨ ਜੋ ਸਾਡੀ ਕਨਵਰਸੇਸ਼ਨਸ ਰਹੀ ਹਨ ਬਹੁਤ ਡੂੰਘੀ ਤਰ੍ਹਾਂ ਤੁਸੀਂ ਇਨ ਚੀਜ਼ਾਂ ਨੂੰ ਐਕਸਪਲੇਨ ਕੀਤਾ ਹੈ ਆਈ ਹੈਵ ਟੂ ਆਸਕ ਅਨਫੋਰਚੁਨੇਟਲੀ ਸਾਡੇ ਕੋਲ ਜ਼ਿਆਦਾ ਮੈਂ ਐਡ ਕਰਨਾ ਚਾਹਾਂਗਾ ਅਸ਼ਮਿਤਾ ਜੀ ਜਿਹੜੀ ਮੈਨੂੰ ਉਹਨਾਂ ਤੋਂ ਮਤਲਬ ਕਿਉਂਕਿ ਦਿੱਲੀ ਪਿਛਲੇ ਦਿਨਾਂ 'ਚ ਅਸੀਂ ਇਕੱਠੇ ਸੀ ਉਹਦੇ 'ਚ ਤਾਮਿਲ ਵਾਲੇ ਵੀ ਸੀ ਉਹਦੇ 'ਚ ਬੰਗਾਲ ਵਾਲੇ ਵੀ ਸੀ ਉਹਦੇ ਤੇਲੰਗਾਨਾ ਵਾਲੇ ਵੀ ਸੀ ਉਹਦੇ 'ਚ ਕੁਛ ਸਟੇਟ ਦੇ ਲੋਕ ਵੀ ਸੀਗੇ ਮੈਨੂੰ ਉਹਨਾਂ ਨੇ ਇਨਫੋਰਮ ਕਰਿਆ ਕਿ ਅਸੀਂ ਤੁਹਾਡੀ ਪਰਮਿਸ਼ਨ ਲੈਣਾ ਚਾਹੁੰਦੇ ਹਾਂ ਇਹ ਬੁੱਕ ਤਾਮਿਲ 'ਚ ਵੀ ਟ੍ਰਾਂਸਲੇਟ ਹੋ ਰਹੀ ਹੈ
ਇਹ ਬੁੱਕ ਤੇਲਗੂ ਚ ਵੀ ਟ੍ਰਾਂਸਲੇਟ ਹੋ ਰਹੀ ਹੈ ਤੇ ਇੱਕ ਇਹ ਬੁੱਕ ਬੰਗਾਲ ਦੀ ਇੱਕ ਕਬਾਇਲੀ ਲੈਂਗੁਏਜ ਹੈ ਕਬਾਇਲੀ ਲੜਕਾ ਜਿਹਨੇ ਪਹਿਲਾਂ ਬੰਗਾਲ ਦਾ ਜਿਹੜਾ ਮੋਰਚੇ ਦਾ ਸੰਯੁਕਤ ਮੋਰਚੇ ਦਾ ਡਾਕੂਮੈਂਟ ਗਿਆ ਸੀ ਉੱਥੇ ਉਹ ਟ੍ਰਾਂਸਲੇਟ ਕੀਤਾ ਸੀ ਬੰਗਲਾ ਚ ਤੇ ਕਬਾਇਲੀ ਸੰਥਾਲੀ ਚ ਇਹ ਸੰਥਾਲੀ ਚ ਵੀ ਟ੍ਰਾਂਸਲੇਟ And meri gal, I mean, I you know, like I have to say here, inni demand aayi hai is jankari layi ki vakh vakh languages de vich nu translate kita gaya hai and hale vi sarkar valon eh argument sanu sunan nu milda hai ki lokan nu ta in kanuna bare pata hi nahi hai. It's just koi matlab jyada sense nahi bananda, but anyways, jande I just main viewers layi puchna chahundi ha ki अगर एक किताब साढ़े कोई व्यूअर्स पढ़ना चाहते हैं इनू लेना चाहते हैं कितों ये इन्हों मिल सकती है मे बी सोच वी यू कैन टेल अस अ लिटल बिट अबाउट द यूएस एंड एडवोकेट इंडिया दे विच की प्रबंध किए गए सोच वी विल स्टार्ट विथ यू Yeah, so ਇਹ ਬੁੱਕ ਜਿਹੜਾ ਵੀ ਕੋਈ ਜਾਣਾ ਲੈਣਾ ਚਾਹੁੰਦੇ ਨੇ ਉਹ ਡਾਇਰੈਕਟਲੀ ਜਸਟ ਪੰਜਾਬੀ ਨੂੰ ਕੰਟੈਕਟ ਕਰ ਸਕਦੇ ਨੇ ਤੇ ਆਈ ਕੈਨ ਪ੍ਰੋਵਾਈਡ ਅ ਸਾਫਟ ਕਾਪੀ ਆਫ ਦ ਬੁੱਕ ਜਿਹੜੇ ਇੰਡੀਆ 'ਚ ਵਿਊਅਰ ਸਾਡੇ ਬੈਠੇ ਨੇ ਉਹ ਡਾਇਰੈਕਟਲੀ ਮੇਰੇ ਫਾਦਰ ਤੋਂ ਲੈ ਸਕਦੇ ਨੇ ਅਤੇ ਜਾਂ ਸਿੰਘੂ ਮੋਰਚੇ 'ਤੇ ਬੁੱਕ ਹੈਗੀ ਹੈ ਅਤੇ ਮੋਰ ਔਨ ਦੈਟ ਮੇਰੇ ਫਾਦਰ ਸਾਹਿਬ ਉਹ ਦੱਸਣਗੇ ਉਹਦੇ ਬਾਰੇ ਕਿੱਥੋਂ ਅਵੇਲੇਬਲ ਹੋ ਸਕਦੀ ਹੈ ਇੰਡੀਆ ਦੇ ਵਿੱਚ ਜੀ ਜੀ ਐਂਡ ਵਿਊਅਰਸ ਜੋ ਸਾਡੇ ਕੈਨੇਡਾ ਵਿੱਚ ਵੀ ਵੇਖ ਰਹੇ ਅਗਰ ਤੁਹਾਨੂੰ ਵੀ ਇਹ ਬੁੱਕ ਚਾਹੀਦੀ ਹੈ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰਕੇ ਤੁਹਾਨੂੰ ਦੀਪਨ ਮੋਲ ਦੇ ਨਾਲ ਕਨੈਕਟ ਕਰਾ ਦਾਂਗੇ ਜਾਂ ਡਾਇਰੈਕਟਲੀ ਇੱਥੋਂ ਤੁਹਾਨੂੰ ਇਹ ਬੁੱਕ ਪਹੁੰਚਾ ਦਾਂਗੇ ਇੱਕ ਵਾਰੀ ਫਿਰ ਥੈਂਕ ਯੂ ਸੋ ਮੱਚ ਫਾਰ ਦ ਵਰਕ ਦੈਟ ਯੂ ਆਰ ਡੂਇੰਗ ਐਡਵੋਕੇਟ ਜੋਗਿੰਦਰ ਸਿੰਘ ਜਿੰਦੂ ਸ਼ੁਰੂ ਤੋਂ ਤੁਸੀਂ ਲਗਾਤਾਰ ਇਸ ਮੋਰਚੇ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਪਲੇਅ ਕਰ ਰਹੇ ਹੋ ਥੈਂਕ ਯੂ ਫਾਰ ਦੈਟ ਐਂਡ ਤੁਹਾਡੇ ਦੋਨੋਂ ਬੇਟਿਆਂ ਨੂੰ ਜੋ ਕਿ ਆਪ ਦੀ ਨਵੇਂ ਹੋਮਸ ਦੇ ਵਿੱਚ ਇਸ ਚੀਜ਼ ਬਾਰੇ ਜਾਣਕਾਰੀ ਅਵੇਅਰਨੈਸ ਫੈਲਾ ਰਹੇ ਥੈਂਕ ਯੂ ਟੂ ਸੋਜਵੀਰ ਸਿੰਘ ਫਰੋਮ ਦ ਯੂ ਐਸ ਦੀਪਨ ਮੋਲ ਫਰੋਮ ਕੈਨੇਡਾ ਹੈਵ ਅ ਗੁੱਡ ਰੈਸਟ ਆਫ ਯੋਰ ਡੇ ਸਰ ਐਂਡ ਈਵਨਿੰਗ ਫਾਰ ਦ ਟੂ ਇੰਡੀਵਿਜੁਅਲਸ ਫਰੋਮ ਦ ਸਟੇਟ ਸਾਈਡ ਜ਼ਰੂਰ ਤੁਹਾਨੂੰ ਵਾਪਸ ਸੱਦਾਂਗੇ ਇਸ ਮੁੱਦੇ 'ਤੇ ਹੋਰ ਕੋਈ ਰੀਸੈਂਟ ਡਿਵੈਲਪਮੈਂਟਸ ਲਈ ਬਟ ਹੁਣ ਸਾਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਜਾਣੇ ਆਉਂਦੇ ਮੈਂ ਵਿਊਅਰਸ ਨੂੰ ਸਿਰਫ ਇਹੀ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਇੱਕ ਕਿਤਾਬ ਇੱਕ ਨਵੀਂ ਕਿਤਾਬ ਕ੍ਰਿਟੀਕਲ ਅਨਾਲਿਸਿਸ ਆਫ ਦ ਥਰੀ ਐਗਰੀਕਲਚਰਲ ਬਿਲਸ ਜੋ ਕਿ ਇੰਗਲਿਸ਼ ਦੇ ਵਿੱਚ ਲਿਖੀ ਗਈ ਹੈ ਪਬਲਿਸ਼ ਕੀਤੀ ਗਈ ਹੈ ਉਹਨੂੰ ਪਾਉਣਾ ਚਾਹੁੰਦੇ ਉਹਨੂੰ ਪੜ੍ਹਨਾ ਚਾਹੁੰਦੇ ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ info@justbroadcasting.com ashmita@justbroadcasting.com ਤੁਹਾਨੂੰ ਗੈਸਟ ਦੇ ਨਾਲ ਵੀ ਕਨੈਕਟ ਕਰਾ ਦਾਂਗੇ ਹੁਣ ਸਾਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ